Welcome to the show. Just to ਤੁਹਾਨੂੰ ਪਤਾ ਹੈ ਕਿ ਅੱਜ ਫਰਾਈਡੇ ਆ ਤਾਂ ਲੀਗਲ ਸੋਲੂਸ਼ਨਸ ਆ ਤੇ part of me is see through but ਚਲੋ ਕੋਈ ਗੱਲ ਨਹੀਂ ਇਹ ਵੀ ਹੋ ਜਾਂਦਾ ਕਦੇ ਕਦੇ ਵਧਾਈਆਂ ਵੀ ਚੈਨਲ ਵਾਲਿਆਂ ਨੂੰ ਮੈਨੂੰ see through ਬਣਾਤਾ not much to see ਚਲੋ ਹੁਣ ਤੁਹਾਨੂੰ ਪਤਾ ਹੀ ਆ ਕਿ ਅੱਜ ਅਸੀਂ ਇਮੀਗ੍ਰੇਸ਼ਨ ਦੀ ਸਲਾਹਾਂ ਦੇਈ ਦੀਆਂ ਨੰਬਰ ਸਕਰੀਨ ਤੇ ਆ ਰਿਹਾ ਹੈ ਹੋਪਫੁਲੀ ਆਏਗਾ ਸਕਰੀਨ ਤੇ ਜਿਨ੍ਹਾਂ ਨੇ ਵੀ ਫੋਨ ਕਰਨਾ ਸਲਾਹ ਲਈ ਕਰ ਸਕਦੇ ਆ देखो जी आ गया फोन नंबर स्क्रीन ते लवली रेड कलर भी बहुत सोहना आया खबर सुना दी है थानू नॉट इन गुड मूड थानू मैं दस्या लास्ट वीक मैं नवा फोन मंगाया इन्हां तो हुण मेरे तो गालां खांदे आ चलो लाइव ते मैं नहीं गालां कढ़ सकदा पर मैं कड्ढणियां जरूर हैं मन च मैं जरूर कढ़ रहा आ नवा फोन दिता मैनू ब्लैकबेरी आ ना इहदी समझ आउंदी आ ना वास्ता चलो समझ जदों आउंदी आ कई बारी टैक्सट मैसेज मर्जी ना आ जाता कई बारी आता नहीं कई बारी ईमेल आ जाते मैनू कई बारी आते नहीं यह फोन का फायदा की होया इहदे तो मेरा नोकियो वाला वधिया सी जिहड़ा मैं 1995 में लिया सी I'm not feeling it at the moment new BlackBerry not feeling it at all but real let down ਹੁਣ ਕੱਲ ਨੂੰ ਇਹਨੂੰ ਮੈਂ ਸਵਾਰਨ ਜਾਣਾ ਈ ਵਾਲਿਆਂ ਦੇ ਜਾਣਾ ਸਵੇਰੇ ਦਫ਼ਤਰ ਬਹਿ ਕੇ ਤੇ ਇਹਨਾਂ ਦੀ ਕਰਦਾ ਮੈਂ ਰਿਸ਼ਤੇਦਾਰਾਂ ਨੂੰ ਸਿਫਤਾਂ ਜਿਹੜਾ ਤੁਹਾਨੂੰ ਪਤਾ ਹੀ ਹੈ ਐਜ਼ ਓਨਲੀ ਪੰਜਾਬੀਜ਼ ਡੂ I'll bless their mothers and sisters tomorrow when I get down the EE shop. Yeah, it's put me in a real bad mood. I've got a real foul mood. Someone's going to get it today. I've got a feeling. Chalo ji, while waiting for your phone calls, ਤੁਹਾਨੂੰ ਦੱਸ ਦਈਏ ਕਿ ਕੀ ਹੋ ਰਿਹਾ ਇੱਕ ਪਾਕਿਸਤਾਨੀ ਵਿਅਕਤੀ ਜੀ ਵਿਆਹ ਕਰਨ ਲੱਗਾ ਸੀ 2 ਨੰਬਰ ਦਾ ਮੁਹੰਮਦ ਜ਼ਫਰਾਨ 28 ਸਾਲਾਂ ਦਾ ਸੀਗਾ ਪੋਲਿਸ਼ ਨਾਲ ਵਿਆਹ ਕਰਨ ਲੱਗਾ ਸੀ 17 ਅਕਤੂਬਰ 2012 this was last year ਲੇਕਿਨ ਉਹ ਫੜਿਆ ਗਿਆ ਸੀਗਾ he got 16 months in prison ਉਹਨੂੰ ਸਜ਼ਾ ਹੋਈ 16 ਮਹੀਨੇ ਦੀ ਹਲੇ ਪੁਲਿਸ ਦੀ ਮੈਨੂੰ ਹਲੇ ਸਜ਼ਾ ਦਿੱਤੀ ਨਹੀਂ ਪਰ 16 ਮਹੀਨਿਆਂ ਦੀ ਜੇਲ੍ਹ ਦੇ ਰਹੇ ਆ ਜੇ ਤੁਸੀਂ 2 ਨੰਬਰ ਦੇ ਵਿਆਹ ਕਰਾਉਣੇ ਆ ਦੇਖ ਲਓ ਜੀ ਅੱਛਾ ਆ ਹੋ ਰਿਹਾ ਇੱਕ ਸਾਡਾ ਨਾਈਜੀਰੀਅਨ ਭਾਈ ਮੁਕਾਇਲਾ ਅਬੀਜੋ ਹਾਂ ਪਤਾ ਨਹੀਂ ਕੀ ਬੀਜਣਾ ਚਾਹੁੰਦਾ ਸੀ ਪਰ ਹੁਣ ਤਾਂ ਇਹਦੇ 'ਚ ਬੀਜ ਹੋਊ ਜੋ ਕੁਛ ਬੀਜ ਹੋਣਾ ਜੇਲ੍ਹ 'ਚ ਬਹੁਤ ਕੁਛ ਬੀਜ ਹੁੰਦਾ I'm sure plenty of people know Nigerian national Mukaila Abijo and Portuguese bride Vanessa Mendes sounds like a film star were arrested by officers 11 ਫਰਵਰੀ ਨੂੰ ਵਿਆਹ ਕਰਨ ਲੱਗੇ ਸੀ ਸਵਿੰਡਨ 'ਚ ਕਹਿੰਦੇ ਜੀ ਫੜ ਤਾਂ ਹੋਏ ਜੀ ਨਾ ਉਹਨਾਂ ਨੂੰ ਜ਼ੁਬਾਨ ਆਉਂਦੀ ਸੀਗੀ ਇੱਕ ਦੂਜੇ ਬਾਰੇ ਵੀ ਬਹੁਤ ਘੱਟ ਆਉਂਦੇ ਸੀਗੇ when they investigated they found out that Mendes has flown into UK the day before the ceremony and had a return flight to Portugal booked for that evening lovely and Oxford ਦਾ ਜੋ ਅਬੀਜੋ ਸੀਗਾ 6000 ਪਾਉਂਡ ਦਿੱਤੇ ਸੀ ਕਹਿੰਦਾ ਵਿਆਹ ਕਰਨ ਲਈ ਤੇ ਪਰ ਫੜ ਹੋ ਗਏ ਜੀ ਅਬੀਜੋ ਨੂੰ 2 ਸਾਲ 'ਚ ਜੇਲ੍ਹ 'ਚ ਮਿਲੇ ਜੀ ਤੇ ਮੈਂਡੇਜ਼ ਨੂੰ ਜੀ 16 ਮਹੀਨੇ ਜੇਲ੍ਹ 'ਚ ਦੋਨਾਂ ਨੂੰ ਡਿਪੋਰਟ ਕੀਤਾ ਜਾਊਗਾ ਤੇ ਚਲੋ ਜੀ ਹੋ ਗਿਆ ਵਿਆਹ 4 ਬੰਦੇ ਫੜੇ ਗਏ ਹੰਸਲੋ 'ਚ ਜਦੋਂ ਛਾਪੇ ਪਏ ਪਿਛਲੇ ਥਰਸਡੇ ਅਫਸਰਾਂ ਨੇ ਇੱਥੇ ਹੰਸਲੋ ਵਿੱਚ ਛਾਪਾ ਮਾਰਿਆ ਪਹਿਲਾਂ ਤਾਂ ਟੌਂਟਨ ਐਵਨਿਊ ਗਏ ਸਟੇਨਸ ਰੋਡ ਗਏ ਬਾਰਥ ਰੋਡ ਗਏ ਇਹ ਛਾਪੇ ਕਿੱਥੇ ਮਾਰੇ ਅਜੇ ਸ਼ੈਡਾਂ ਹੀ ਨਹੀਂ ਪਿੱਛੇ ਬਣੀਆਂ ਉੱਥੇ ਛਾਪੇ ਮਾਰੇ ਇਹਨਾਂ ਨੇ ਉਹਦੇ ਵਿੱਚ ਛਾਪੇ ਪਏ ਤੇ ਜੀ ਉਹਦੇ ਵਿੱਚ ਫੜੇ ਗਏ ਜੀ ਸਾਡੇ 4 ਇੰਡੀਅਨ ਵਿਅਕਤੀ 3 ਤਾਂ ਇਲੀਗਲ ਸੀਗੇ ਇੱਕ ਓਵਰਸਟੇਅਰ ਸੀਗੇ ਸਾਰੇ ਡਿਟੇਨ ਕਰ ਲਏ ਜੀ ਤੇ Hounslow Council are going to investigate the properties in Staines Road and Bath Road ਤੇ ਜਿੰਨੇ ਵੀ ਇਹ ਸ਼ੈਡਾਂ ਸ਼ੁੱਡਾਂ 'ਚ ਲੋਕ ਰਹਿ ਰਹੇ ਆ ਨਾ ਹੁਣ ਇਹਨਾਂ ਨੇ ਕਿਹਾ ਕਿ ਅਸੀਂ ਛਾਪੇ ਕਰਨੇ ਆ ਆਲਰੇਡੀ 1000 ਪ੍ਰੋਪਰਟੀ ਇਨਵੈਸਟੀਗੇਟ ਕਰ ਚੁੱਕੇ ਆ the immigrations team in Hounslow which are based on Staines Road actually so it wasn't that far for them but chalo that's the crackdown on the beds in sheds jo ke Hounslow 4 people arrested and 4 people to be deported 2 ਬੰਦੇ ਜੀ ਸਮਗਲਿੰਗ ਗੈਂਗ ਤੇ ਫੜੇ ਗਏ ਤੇ ਉਹਦੇ ਵਿੱਚ ਚਾਰਜ ਕੀਤਾ ਗਿਆ there's a lot of arrests been around all around London really and Luton Southend Harrow ਉਹਦੇ ਵਿੱਚ Sri Lankan immigrants were coming in from France on lorries and they've cracked down on that ਉਹਦੇ ਵਿੱਚ Sri Lankan ਭਾਈ ਆ ਰਹੇ ਸੀ ਸਾਡੇ ਫਰਾਂਸ ਤੋਂ ਲੋਰੀਆਂ 'ਚ ਉਹਦੇ ਵਿੱਚ ਗੈਂਗ ਫੜੀ ਗਈ ਇਹਨਾਂ ਨੇ ਈਸਟ ਲੰਡਨ ਵਿੱਚ
ਕਾਫੀ ਛਾਪੇ ਪਏ ਬਿਊਟੀ ਪਾਰਲਰਾਂ ਤੇ। ਹਾਂਜੀ, ਜਿਹੜੇ ਵਿਚਾਰੀ ਸਾਡੀ ਭੈਣਾਂ ਕਹਿੰਦੇ ਨੇ ਅਸੀਂ ਬਿਊਟੀ ਪਾਰਲਰ ਦਾ ਕੋਰਸ ਕੀਤਾ। ਹਾਂਜੀ, ਉਹਦੇ ਵਿੱਚ ਜੀ ਬਿਊਟੀ ਪਾਰਲਰ ਦਾ ਕੋਰਸ ਕਰਾਤਾ ਇਮੀਗ੍ਰੇਸ਼ਨ ਵਾਲਿਆਂ ਨੇ। ਫੈਕਸ ਹੇਅਰ ਐਂਡ ਕਾਸਮੈਟਿਕਸ ਰਿਡਲੀ ਰੋਡ ਤੇ ਡੋਲਸਟਨ ਦੇ ਵਿੱਚ, ਈਸਟ ਲੰਡਨ ਵਿੱਚ। ਉੱਥੇ ਜੀ 5 ਵਿਅਕਤੀਆਂ ਨੂੰ I don't know what blokes were doing in a beauty parlour. ਚਲੋ ਬਿਊਟੀ ਪਾਰਲਰ 'ਚ 5 this is going to get a bit seedy। 5 ਵਿਅਕਤੀ ਫੜੇ ਗਏ ਬਿਊਟੀ ਪਾਰਲਰ 'ਚ। 3 ਪਾਕਿਸਤਾਨੀ ਬੰਦੇ ਜੋ ਕਿ 20 ਸਾਲ 31 and 37 ਓਵਰਸਟੇ ਸੀ ਸਾਰੇ, ਤੇ ਇੱਕ 30-year-old Indian and a 27-year-old Pakistani were found to be work in breach of their visa conditions। So ਇਹ ਸਾਰੇ ਸਟੂਡੈਂਟ ਹੀ ਫੜੇ ਤਕਰੀਬਨ। ਰਿਡਲੀ ਰੋਡ ਤੇ ਜੀ ਫੜੇ ਗਏ ਤੇ ਸਾਰੇ ਤਕਰੀਬਨ ਉਹਨਾਂ ਨੇ ਅੰਦਰ ਰੱਖ ਲਏ ਤੇ ਉਹ ਸਾਰੇ ਉਹਨਾਂ ਨੇ ਹੁਣ ਕਹਿੰਦੇ ਅਸੀਂ ਭੇਜਣਾ ਆ। ਚਲੋ ਜੀ, they go to a beauty parlour, check for people who are being employed and end up arresting blokes। Yeah, we've all seen that one happen before। ਚਲੋ ਬੇਚਾਰੇ ਬੰਦੇ ਰਗੜੇ ਗਏ। No women arrested। ਉਹਦੇ ਵਿੱਚ ਜੀ ਜੋ ਇਨਵੈਸਟੀਗੇਸ਼ਨ ਚੱਲ ਰਹੀ ਆ ਰਿਗਾਰਡਿੰਗ ਦਿਸ ਸ਼੍ਰੀਲੰਕਨ ਗੈਂਗ, ਉਹਦੇ ਵਿੱਚ ਆਪਣਾ ਬੰਦਾ ਵੀ ਫੜ ਹੋਇਆ ਜੀ। ਤੇ ਉਹਦੇ ਵਿੱਚ 46-year-old ਅਰਮਜੀਤ ਸਿੰਘ ਮੁੱਦਰ, ਬ੍ਰਿਕ ਲੇਨ ਨਾਰਥ ਦਾ, he was involved in this gang as well। He's been charged as well allegedly ਤੇ in relation to bringing Sri Lankans coming to the UK। And remember, the serious organised crime agency SOCA are involved in this, Europol and French and German law। So Mr. ਮੁੱਦਰ ਸਾਹਿਬ ਜੀ, ਉੱਦਾਂ ਜੀ ਅਸੀਂ ਇੱਕ ਦੂਜੇ ਨੂੰ ਹੇਟ ਕਰਦੇ ਹਾਂ ਸਾਰੇ, ਕਿ ਅਸੀਂ ਜੀ ਸਿੱਖ ਹਿੰਦੂਆਂ ਨੂੰ ਹੇਟ ਕਰਦੇ, ਹਿੰਦੂ ਸਿੱਖਾਂ ਨੂੰ ਹੇਟ ਕਰਦੇ ਆ, ਮੁਸਲਮਾਨਾਂ ਨੂੰ ਸਾਰੇ ਹੇਟ ਕਰਦੇ ਆ, ਕ੍ਰਿਸਚਨਾਂ ਨੂੰ ਹੇਟ ਕਰਦੇ ਆ, ਅਸੀਂ ਤਾਮਿਲਾਂ ਨੂੰ ਹੇਟ ਕਰਦੇ ਆ। ਪਰ ਜਦੋਂ ਵੀਜ਼ੇ ਦੀ ਗੱਲ ਹੁੰਦੀ ਨਾ ਫਿਰ ਐਡਾ ਜੁੱਟ ਬਣਾਉਂਦੇ ਆ ਨਾ, ਫਿਰ ਪੁੱਛਣਾ ਫਿਰ ਤਾਂ ਭਾਈਆਂ ਨਾਲੋਂ ਜਾਂ ਪੱਗ ਵੱਟ ਭਰਾਵਾਂ ਨਾਲੋਂ ਵੀ ਵਧੀਆ ਹੁੰਦੇ ਆ। So when it comes to a visa, mate, all this stuff goes out the window, morals and that's why when people sometimes harp on about, oh, we're this and we're into that, and you know, to talk about extremes, I said, leave it out, mate. First you need to know that if I said to you tomorrow that even, देखो मेरे को एक वारी आए, I remember I was having an argument on Facebook once between there were Sikh extremists and Muslim extremists, yeah? And all gal kar rahe se, and I said, listen, extremism is bad in any forms, yeah? But ਉਹ ਸਾਰੇ ਇੱਕ ਦੂਜੇ ਨਾਲ argue ਕਰਦੇ ਸੀ, and I said, hold on, if I said to you lot, oh, your cousins can come over, but he'll have to marry a Muslim person, or the Muslim person will have to marry a Sikh person, so you jump at that, you jump at it. Religion wouldn't matter then, or anything wouldn't matter. And I see that in my thing every day, in my job every day. So when it comes to a visa, religion, morals, respect, culture, all goes out the window. It all goes out the window. And it just goes to show you how fake and how fickle people are. And there you go. That's reality what I've seen. I've seen that. I see it every day on a daily basis. Anyone who wants to get into an argument with me, I'll show you evidence of it. Happens every day. ਇਹ ਹੁੰਦਾ ਹੈ, ਤੁਸੀਂ ਬਲੀਵ ਨਹੀਂ ਕਰੋਗੇ। ਚਲੋ ਕਿੱਦਾਂ ਹੁੰਦਾ ਉੱਦਾਂ ਤੁਸੀਂ ਕਿਸੇ ਪਾਕਿਸਤਾਨੀ ਬੰਦੇ ਕੋਲ ਜਾ ਕੇ ਕਹੋ ਨਾ ਕਿ ਅਹਿਮਦੀ ਚੰਗੇ ਆ, ਜਾਂ ਜਿਹਨੂੰ ਅਸੀਂ ਮਿਰਜ਼ਈ ਸੱਦਦੇ ਹਾਂ ਕਈ ਅਹਿਮਦੀ, ਉਹ ਕਹੂਗਾ ਇੰਨੀਆਂ ਗਾਲਾਂ ਕੱਢੂਗਾ, ਕਹੂਗਾ ਮਾੜੇ ਆ। ਪਰ ਜਦੋਂ ਅਸਾਈਲਮ ਦਾ ਕਲੇਮ ਪਾਉਣਾ ਹੁੰਦਾ ਉਹ ਆਪ ਹੀ ਬਣ ਜਾਂਦੇ, ਕਹਿੰਦੇ ਜੀ ਅਸੀਂ ਤਾਂ ਮਿਰਜ਼ਈ ਹਾਂ, ਅਸੀਂ ਤਾਂ ਕ੍ਰਿਸਚਨ ਹਾਂ। ਮੈਂ ਕਈ ਕੇਸ ਇੱਦਾਂ ਦੇ ਦੇਖੇ। ਮੈਂ ਕਈ ਸਿੱਖਾਂ ਦੇ ਮੁੰਡੇ ਦੇਖੇ ਆ ਜੀ, ਚਰਚ ਜਾ ਕੇ ਕ੍ਰਿਸਚਨ ਬਣ ਕੇ ਵਿਆਹ ਕਰਦੇ ਸਿਰਫ ਸਟੇ ਲੈਣ ਲਈ। They abandon their religion at a drop of a hat. And I've seen it happen as well. ਮੈਂ ਦੂਏ ਪਾਸੇ ਵੀ ਦੇਖਿਆ। I've seen other religions say they're from other religions just in order to get residency here. So I've seen people from Peshawar say they're from Afghanistan, people from Rwanda, from Kenya say they're from Rwanda. It's amazing. And to get caught up in all this historicalism and, you know, once you see something like that happen, it destroys your trust. It's like a film, American History X, where you see it, this guy goes in, he believes in fascism, but when he goes into jail and he sees, hold on, everyone's interlinked with each other, there's no morals here, there's not anything I believed in was just all rubbish. And he comes out a converted man, a changed man. So it's a bit like that. Not that I've been inside and I've been converted, but I see it all. Visa ਦਾ ਮਤਲਬ ਮੈਂ ਤੁਹਾਨੂੰ ਅੱਗੇ ਵੀ ਦੱਸਿਆ ਸੀ ਕੀ ਹੁੰਦਾ, VISA, ਵੇਚ ਦਿੰਦਾ ਇਨਸਾਨ ਸਭ ਕੁਛ ਆਪਣਾ। Right, let's see, Medway ਵਿੱਚ ਜਿੱਥੇ ਮੈਂ ਵਿਆਹ ਖਾ ਗਿਆ ਸੀ ਲਾਸਟ ਵੀਕ, ਜਿਲਿੰਗਮ ਤੇ ਰੋਚੈਸਟਰ ਵਿੱਚ ਰੇਡ ਹੋਇਆ ਜੀ। 24 ਸਾਲ ਦਾ ਬੰਗਲਾਦੇਸ਼ੀ ਫੜਿਆ ਗਿਆ at the Twiddle Tandoori and Twiddle Green, Gillingham। ਇੱਕ ਸੈਕੰਡ ਬੰਦਾ ਇੰਡੀਆ ਤੋਂ ਮਾਰਲੋ ਫਿਸ਼
Park Bar, Wells Road, Rochester. ਉਹ ਜੀ ਉਹ ਭੇਜ ਦਿੱਤਾ ਮੁੜ ਕੇ 27 ਸਾਲ ਦਾ ਉਹ that was quick ਉਹ ਫੜਿਆ ਗਿਆ ਜੀ 3 ਮਈ ਨੂੰ ਤੇ 24 ਨੂੰ ਭੇਜ ਦਿੱਤਾ that was very quick what unfortunate name Marlow Fish Park Bar and they did definitely done it to him ਚਲੋ ਜੀ ਹੋ ਗਿਆ ਜੀ ਕੰਮ ਇਹਦਾ ਤਾਂ Marlow ਵਾਲੇ ਦਾ you're going to invite him like that we're going to definitely take you up on the offer done that already oh dear that's quite funny free illegal workers detained in Arbroath ਜੋ ਹੈਗਾ ਸਕਾਟਲੈਂਡ ਦੇ ਵਿੱਚ ਆ 3 ਚੀਨੇ ਫੜੇ ਗਏ ਜੀ ਇੱਕ ਟੇਕਅਵੇ ਦੇ ਵਿੱਚ ਈਸਟ ਗ੍ਰਿਮਸਬੀ ਦੇ ਵਿੱਚ ਸਾਰੇ illegally ਸੀਗੇ and large sum of cash was found in a bin concealed beneath rubbish by police from Scotland and they seized all of that as well so ਪੈਸੇ ਵੀ ਲੈ ਜਾਂਦੇ ਹੁੰਦੇ ਜੇ ਪੁਲਿਸ ਵਾਲੇ ਕੈਸ਼ ਫੜ ਲੈਣ ਨਾ ਲੀਗਲਾਂ ਦੇ ਘਰ ਉਹ ਵੀ ਫੜ ਕੇ ਲੈ ਜਾਂਦੇ ਹੁੰਦੇ ਉਹ and usually don't get that back so that's very poignant to note ਜਿੰਨੇ ਵੀ 2 ਨੰਬਰ ਦੇ ਵਿਆਹ ਸਾਰਿਆਂ ਤੇ ਤਕਰੀਬਨ ਛਾਪੇ ਪੈ ਰਹੇ ਆ ਇੱਕ ਦਿਨ ਚ 10 ਬੰਦੇ ਅਰੈਸਟ ਕੀਤੇ ਇਹਨਾਂ ਨੇ ਤੇ investigating another 20 weddings this was around Leicester, Loughborough, London and Peterborough Leicester ਵਿੱਚ Belgrave, Highfields, Western Park ਵਿੱਚ ਰੇਡਾਂ ਹੋਈਆਂ Loughborough and Peterborough ਵਿੱਚ ਰੇਡਾਂ ਹੋਈਆਂ 2 ਲੰਡਨ ਚ ਹੋਈਆਂ 10 ਬੰਦੇ ਅਰੈਸਟ ਕੀਤੇ ਗਏ men and women they were Portuguese, Nigerian and Irish nationals ਚਲੋ no Indians or no Pakistanis ਚਲੋ ਐਤਕੀ ਤਾਂ ਵਧੀਆ ਰਹੇ but they've catching these people ਜਿਹੜੇ 2 ਨੰਬਰ ਦੇ ਵਿਆਹ ਕਰ ਰਹੇ ਆ ਇੱਕ ਖੁਸ਼ਖਬਰੀ ਆ ਤੁਹਾਡੇ ਲਈ ਖੁਸ਼ਖਬਰੀ ਆ ਕਿ ਜਿਹੜੇ ਲੋਕ ਲੈਸਟਰ ਚ ਰਹਿੰਦੇ ਆ ਤਾਂ ਉਹਨਾਂ ਨੂੰ ਬਰਮਿੰਗਮ ਜਾਣਾ ਪੈਂਦਾ ਇੰਡੀਆ ਦੇ ਵੀਜ਼ੇ ਲਵਾਉਣ ਲਈ ਹੁਣ ਜੀ ਇੰਡੀਆ ਵੀਜ਼ਾ ਸੈਂਟਰ ਲੈਸਟਰ ਵਿੱਚ ਵੀ ਖੁੱਲ ਰਿਹਾ ਹੈ ਇੰਡੀਅਨ ਗਵਰਨਮੈਂਟ ਇਹ ਕਹਿ ਰਹੀ ਇੰਡੀਅਨ ਹਾਈ ਕਮਿਸ਼ਨ ਨੇ ਇਹ ਕਿਹਾ ਕਿ ਜੀ ਅਸੀਂ ਬਰਮਿੰਗਮ ਲੰਡਨ ਐਡਨਬਰਾ ਤੇ ਕਾਰਡਿਫ ਵਿੱਚ ਤਾਂ ਸਾਡੇ ਸੈਂਟਰ ਹੈਗੇ ਆ ਬਟ ਅਸੀਂ ਲੈਸਟਰ ਵਿੱਚ ਵੀ ਵੀਜ਼ਾ ਸੈਂਟਰ ਖੋਲ ਦੇਣਾ ਜਾ ਕੇ ਜਿਨ੍ਹਾਂ ਨੇ ਇੰਡੀਆ ਦੇ ਵੀਜ਼ੇ ਲਵਾਉਣੇ ਆ ਤੇ ਉਹ ਜਾ ਕੇ ਲੈਸਟਰ ਵਿੱਚ ਕਰ ਸਕਦੇ ਆ 20-year campaign it took them 20 years for them to open it up chalo let's hope it doesn't take that long to grant visas ਇੱਥੇ ਜਿੰਨੇ ਵੀ ਸਟੂਡੈਂਟ ਆ ਰਹੇ ਆ there's been a big decline in that a 46% drop in visas for students over the last year and that's a big concern for the UK government it's 46% downfall ho gayi jinne log student ਇੱਥੇ ਆ ਰਹੇ ਆ mainly due to a lot of the colleges being shut down as well a lot of the fake colleges and the fact that they're trying to say well you have to come and study if you want to come at a uni and you have to know the language and all that 46% drop so that just goes to tell you how rife to abuse the old system was that a lot of people were coming in and when they tightened it up then there's an automatic 46% drop that's a big drop it's almost half and the number of people coming to the UK has fallen by over 80,000 in the last year. Number of people coming here is coming down. 242,000 came in the previous year, and in last year, 153,000 people came. So it's almost 100,000 people less. It's a big drop. Chalo ji, hone si aane ya call te dekhe kaun hai. Hello. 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 Is it Harjap Bhangal? Yes, speaking. Yeah, hi. It's Amit from Scotland. Right. And firstly, I would like to thank you for your show. Thank you very much. Yeah, though I don't speak Punjabi, but I've learned a lot from your show. That's good. What I'm going to do is I'm going to do a show after 9 o'clock so you can learn all the swear words. Okay, all right. वो मुझे निकालने नहीं देते 9 से पहले. हाँ जी. I have a friend who's married to a British lady. Yep. And he wants to know if an Indian gets married to a British lady and for some reason if the partner or the wife dies or passes away, what happens with the immigration scenario of the person and how does it work about? If he has a visa at the time, a marriage visa, then there's a concession in it that if your partner dies, then you get indefinite leave to remain. Okay, but I think his scenario is like he just got married and I'm not sure if you have to file an extension for the... That's right. Is he a student or something? Does he have a visa? Yeah, he's got a visa. He just married 2 months back. Right, so does he have a marriage visa or does he have a student visa still or whatever? It's a marriage visa, Paji. Right, okay.
Okay, so he's got a marriage visa, yeah? Yeah, he's got a marriage visa, yeah. That's fine. Okay. That's okay. That's everything, Paji. But thank you for your show, and I'll keep I hope watching he's not. you. Thank you so I much. hope he's not planning on doing something stupid. No, nothing like that, Paji. Because it's just because it's nothing is mentioned on the UK border agency or anything, you know. There is a clause in the website. Okay, I'll tell him about it. Yeah, it's in the immigration rules. There's a rule there that if you're on a marriage visa and your partner dies, then you still get indefinite. Okay, definitely. The thing is, a lot of my friends, we don't speak Punjabi or we don't understand Punjabi, and I'm the only one who knows a good Hindi. So okay. It makes easy for me to translate on behalf of them. कोई बात नहीं, हम हिंदी में बात कर लेंगे. Okay, thank you so much, Paji. Thank you for your efforts and your help. Thank you, Paji. No problem. Thank you very much. Bye. Bye. So, ਹਾਂਜੀ, ਇਹ ਹੁੰਦਾ ਹੀ ਹੈ ਸਵਾਲ ਪੁੱਛਿਆ. Suspicious, isn't it? When you get married 2 months earlier, ਭਾਜੀ ਜੇ ਮੇਰੀ ਬੋਟੀ ਪੂਰੀ ਹੋ ਜਾਵੇ ਮੈਂ ਪੱਕਾ ਹੋ ਸਕਦਾ ਫਿਰ ਵੀ ਭਰਾਵਾ ਵਿਆਹ ਕਰਨ ਲੱਗਾ ਨੂੰ ਆ ਕੇ 10 ਸਾਲ ਪੁੱਛਣੇ ਸੁੱਖ ਬੋਲ ਤੂੰ ਇਹਦੇ ਵਿੱਚ crazy, isn't it? Especially after what I was talking about, and the first caller is like that. Not that he's going to say anything suspicious, but this is a good point. ਜੇ ਤੁਸੀਂ ਮੈਰਿਜ ਵੀਜ਼ਾ ਵਿਆਹ ਕਰਾ ਕੇ ਆਏ ਤਾਂ ਤੁਹਾਡੇ ਕੋਲ ਮੈਰਿਜ ਵੀਜ਼ਾ ਹੈ ਤਾਂ ਰੱਬ ਨਾ ਕਰੇ ਤੁਹਾਡਾ ਪ੍ਰਾਹੁਣਾ ਜਾਂ ਤੁਹਾਡਾ ਵਾਈਫ ਰੱਬ ਨੂੰ ਪਿਆਰੇ ਹੋ ਜਾਣ, then let's call it like that, ਤੇ ਉਹਦੇ ਵਿੱਚ ਤੁਸੀਂ ਪੱਕੇ ਹੋ ਸਕਦੇ ਆ. there's a concession ਗਵਰਨਮੈਂਟ ਨੇ ਬਣਾਈ ਹੋਆ ਕਿ ਜੇ ਤੁਸੀਂ ਇੱਥੇ ਮੈਰਿਜ ਵੀਜ਼ੇ ਤੇ ਆ ਤਾਂ ਤੁਹਾਡਾ ਪਾਰਟਨਰ ਜੋ ਬ੍ਰਿਟਿਸ਼ ਆ ਉਹ ਪੂਰੇ ਹੋ ਜਾਣ, ਜੇ ਯੂਰਪੀਅਨ ਆ ਉਹ ਪੂਰੇ ਹੋ ਜਾਣ ਤਾਂ ਉਹਦੇ ਵਿੱਚ ਤੁਹਾਨੂੰ ਸਟੇ ਮਿਲ ਸਕਦੀ ਆ ਤਾਂ ਤੁਹਾਨੂੰ ਇੰਡੈਫੀਨਿਟ ਕਰ ਦਿੰਦੇ ਇਹਦੇ ਵਿੱਚ ਕੰਸੈਸ਼ਨ ਆ. ਸੋ ਯੂ ਨੋ ਲੁੱਕ ਐਟ them ਕਿੰਨੇ ਚੰਗੇ ਆ, ਯੂ ਨੋ ਆਈ ਮੀਨ ਭਾਵੇਂ ਤੁਸੀਂ ਤੰਗ ਕਰਕੇ ਆਪਣੇ ਪ੍ਰਾਹੁਣਿਆਂ ਨੂੰ ਮਾਰ ਦਿਓ ਫਿਰ ਵੀ ਤੁਸੀਂ ਪੱਕੇ ਹੋ ਜਾਣਾ. ਦੈਟਸ ਰੀਲੀ ਗੁੱਡ. ਸੋ ਉਹਦੇ ਵਿੱਚ crazy concession, mate. Look, you know what? Hello? I can imagine what people are going to start doing. ਹਾਂਜੀ, ਸਤਿ ਸ੍ਰੀ ਅਕਾਲ ਜੀ. ਸਤਿ ਸ੍ਰੀ ਅਕਾਲ ਭਾਜੀ. ਸਤਿ ਸ੍ਰੀ ਅਕਾਲ ਜੀ. ਹਾਂਜੀ ਹਾਂਜੀ ਮਹਾਰਾਜ ਜੀ ਦੱਸੋ ਜੀ. ਭਾਜੀ ਮੇਰਾ ਬ੍ਰਦਰ ਸੀਗਾ ਜਿੱਦਾਂ ਉਹ ਇੱਥੇ ਚੈੱਕ ਹੋ ਗਿਆ ਸੀਗਾ. ਹਾਂ. ਤੇ ਇਸ ਵੇਲੇ ਉਹ ਅੰਦਰ ਆ, ਜਿੱਦਾਂ ਉਹਨੂੰ ਆਪਾਂ ਕੀ ਕਰਨਾ ਚਾਹੀਦਾ ਕਢਾਉਣ ਲਈ? ਚਾਹੇ ਜ਼ਮਾਨਤ ਲਈ ਟਰਾਈ ਕਰ ਸਕਦੇ ਹੋ ਤੁਸੀਂ. ਜ਼ਮਾਨਤ ਬੇਲ ਉਹਨੇ ਰਿਫਿਊਜ਼ ਕਰ ਦਿੱਤੀ ਹੈ. ਇਹ ਤਾਂ ਭਾਜੀ ਔਖਾ ਹੋਣਾ ਕੰਮ. ਅੱਛਾ. ਕਿ ਤੁਹਾਨੂੰ 28 ਦਿਨ ਠਹਿਰਨਾ ਪੈਂਦਾ ਫਿਰ ਜ਼ਮਾਨਤ ਲਈ ਅਪਲਾਈ ਕਰ ਸਕਦੇ, ਪਰ ਔਖਾ ਆ ਕੰਮ ਫਿਰ. ਅੱਛਾ. ਹਾਂ. ਕਿੱਦਾਂ ਕੀ ਹਾਲਾਤ ਸੀ ਉਹਦੇ, ਕਿੱਦਾਂ ਫੜ ਹੋਇਆ? ਕੇਸ ਵੀ ਲਾਇਆ ਉਹਨੇ? ਕਿੱਦਾਂ ਕੇਸ ਲਾਇਆ ਸੀਗਾ, ਰਿਫਿਊਜ਼ ਹੋ ਗਿਆ. ਹਾਂਜੀ. ਰਾਈਟ. ਫਿਰ ਤਾਂ ਭਾਜੀ ਮੁਸ਼ਕਿਲ ਹੋਣਾ ਮੇਰੇ ਖਿਆਲ ਨਾਲ ਕੰਮ. ਅੱਛਾ. ਇਨਕੁਆਰੀ ਜਿੱਦਾਂ ਇੰਡੀਆ ਚਲ ਗਈ ਆ ਤਾਂ ਦੁਬਾਰਾ ਉੱਥੋਂ ਹੋ ਕੇ ਆ ਗਈ ਹੈ ਮੇਰੇ ਖਿਆਲ. ਉਹ ਤੋਂ ਕਿੱਦਾਂ ਹੋ ਗਿਆ ਗਈ ਇਨਕੁਆਰੀ? ਮੈਂ ਕਿਹਾ ਇੰਡੀਆ ਕੱਲ ਚਲ ਗਈ ਸੀਗੀ. ਰਾਈਟ. ਜਿਸ ਵੇਲੇ ਇਨਕੁਆਇਰੀ ਆ ਜਾਂਦੀ ਨਾ ਫਿਰ ਇਹਨਾਂ ਨੇ ਚਾੜ ਦੇਣਾ ਸਲਿੱਪ ਬਣਾ ਕੇ. ਕੰਮ ਔਖਾ ਹੀ ਆ. ਹੈਲੋ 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 hello. ਹਾਂਜੀ. Hello. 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 Is that Harjap speaking? Speaking. How are you, Harjap? I'm all right. That's great. Just want to say, me and my missus listen and watch your show. Okay. On the Friday evenings, and we just want to say how funny you are. Thank you very much. You really make us laugh with your comments, and you know. Thanks. I'll try and make it interesting. It's we better. Just want to say that you're like an entertainer more than. A bit of both, really. An immigration lawyer to us. Yeah, chillo. And we just want to say it's really good to have somebody who gives a great sense of humour to even some serious topics. Listen, it's a real depressing topic, and sometimes I get depressed by it, and I think I'm depressed by it. The last thing I want to do is come and depress you a lot by it as well. No, but my wife is in stitches listening to you sometimes. Yeah, mate, I'm in stitches myself in the break when I hear about what these callers are saying. Some people are thinking about killing their wives before they've even married. I know, but we just want to say that's it. But, you know, you're doing a fantastic job. Thank you very much. You know, and in particular in putting on, you know, a big smile on our faces. Yeah, why not, eh? Why not? Life's too short to sit around. Yeah, all the best. Yes, thank you very much. Thanks. Okay, bye. Thanks. Bye-bye. Bye. And, chalo, it's the end of the week. End of the week ਹੁੰਦੀ ਆ, ਤੁਹਾਨੂੰ ਪਤਾ ਸਾਰੇ ਥੱਕੇ ਹਾਰੇ ਹੁੰਦੇ ਆ. ਇਹ ਸ਼ੋਅ ਦਾ ਜੀ ਜਦੋਂ ਮੈਂ ਸ਼ੁਰੂ ਕੀਤਾ, it wasn't meant to be a funny show. ਕਾਫੀ ਸੀਰੀਅਸ ਹੋਈ, ਪਰ ਮੇਰਾ ਸੁਭਾਅ ਹੀ ਇਦਾਂ ਦਾ, ਮੇਰੇ ਤੋਂ ਰਹਿ ਨਹੀਂ ਹੁੰਦਾ. ਹੁਣ ਜਦੋਂ ਕੋਈ ਗੱਲ ਕਹਿ ਦਿੰਦਾ ਮੂਹਰੇ, ਹੁਣ ਕੀ ਕਹੀਏ ਮੈਂ ਉਹਦੇ ਜਾਂ ਤਾਂ ਹੁਣ ਬਹਿ ਕੇ ਅਫਸੋਸ 'ਚ ਬਹਿ ਜਾਈਏ, ਹਾਏ ਰੱਬਾ ਮਰ ਗਏ, ਲੁੱਟ ਗਏ, ਹਾਏ ਦੇ ਤੇ ਉਹਦੇ 'ਚ ਕੋਈ ਫਾਇਦਾ ਨਹੀਂ ਹੋਣਾ, ਨਾ ਤੁਹਾਡਾ ਫਾਇਦਾ ਹੋਣਾ ਨਾ ਮੇਰਾ ਫਾਇਦਾ ਹੋਣਾ. ਸੋ ਉਹਦੇ ਵਿੱਚ ਤੁਸੀਂ ਸੋਚਦੇ ਆ ਕਿ ਇੱਕ ਤਾਂ ਤੁਸੀਂ ਮੈਂ ਵੀ ਥੱਕ ਹਾਰ ਕੇ ਹੀ ਆਇਆ ਫਰਾਈਡੇ ਐਂਡ ਆਫ ਦ ਵੀਕ, ਤਾਂ ਮੈਂ ਵੀ ਚਾਹੁੰਦਾ ਕਿ ਥੋੜ੍ਹੀ ਰੌਣਕ ਹੀ ਹੋ ਜਾਵੇ. ਤਾਂ ਇਸ ਸ਼ੋਅ ਦਾ ਸਟਾਈਲ ਸੀ ਥੋੜ੍ਹਾ ਜਿਹਾ ਮਜ਼ਾਕੀਆ ਜਿਹਾ ਬਣਾਇਆ ਇੱਕ, ਤਾਂ ਨਾਲੇ ਇਹਦੇ ਵਿੱਚ ਹੁਣ ਡਿਪਰੈਸ ਹੋਣ ਦਾ ਕੋਈ ਫਾਇਦਾ ਨਹੀਂ, ਰੋ ਕੇ ਕਿਸੇ ਚੀਜ਼ ਦਾ ਹੱਲ ਨਹੀਂ ਨਿਕਲਿਆ.
ਇਹਦੇ ਵਿੱਚ ਆਪਣੇ ਤੁਸੀਂ ਖੁਸ਼ ਰਹੋ and at least you know if you're in a depressing situation every situation is depressing ਕੋਈ ਜੌਬ ਤੋਂ ਡਿਪਰੈਸਡ ਆ ਕੋਈ ਮੈਰਿਜ ਤੋਂ ਡਿਪਰੈਸਡ ਆ ਕੋਈ ਨਿਆਣਿਆਂ ਤੋਂ ਡਿਪਰੈਸਡ ਆ ਕੋਈ ਤਨਖਾਹਾਂ ਤੋਂ ਡਿਪਰੈਸਡ ਆ ਕੋਈ ਪੈਸਿਆਂ ਤੋਂ ਡਿਪਰੈਸਡ ਆ ਸਾਰੇ ਕਿਤੇ ਡਿਪਰੈਸ਼ਨ ਹੀ ਆ there's not a single smiling face around anywhere so ਮੈਂ ਆ ਜਾਂਦਾ ਹੁੰਦਾ Friday and acknowledge the knowledge ਨਾਲੇ ਦੂਜੀ ਦਾ ਤੁਹਾਨੂੰ ਹਾਸੇ ਦੇ ਹਾਸੇ ਮਿਲ ਜਾਂਦੇ ਆ ਇਹਦੇ ਵਿੱਚ and it's become a part and parcel of the show now so why not if it's become people like it why change something that works ਚਲੋ ਮੈਂ ਜਾਂਦਾ ਬ੍ਰੇਕ ਆ ਤਾਂ ਤੁਹਾਨੂੰ ਮਿਲਦਾ ਬ੍ਰੇਕ ਤੋਂ ਬਾਅਦ जी हाँ जे तोड़े सारे पेपर सही ने ते ਤੁਹਾਨੂੰ ਵੀਜ਼ੇ ਤੋਂ ਨਾ ਹੋ ਗਈ ਹੈ ਤਾਂ ਅੱਜ ਹੀ ਅਪੀਲ ਲਈ ਮਿਲੋ ਹਰਜਾਪ ਸਿੰਘ ਪੰਗਲ ਲੰਡਨ ਇਮੀਗ੍ਰੇਸ਼ਨ ਸਾਊਥ ਹਾਲ ਬਰਮਿੰਗਮ ਲੈਸਟਰ 020857168889 It was a dream which turned into reality. It was a game we played for victory. Where we struggled, we survived. A community channel that share your views and ideas. And we are MATV. It's your channel of choice. Leica Mobile now has a fantastic all-in-one value pack to call India. Get unlimited calls and texts to all India mobiles and landlines. Plus unlimited calls, texts and data to any UK network. All for just £29. So what are you waiting for? To activate, dial the code on the screen. For more information and your free SIM, visit leicamobile.co.uk. Leica Mobile. Call the world for less. English qualification for UK spouse visas. Now available through India Skills, a money power education test centre based in Jalandhar. IELTS not necessary. English language test, lesson based teaching. We welcome all students throughout India. Contact us at the Jalandhar office on 2231166 or the London office on 0208 571 6889. Children in the city. Children abandoned, children left to fend for themselves. Siddhar and his friends live in an urban slum, roam the city in search of food. Apan is forced to care for his little sister. There are millions of such slums in India, and many more million children, like Buranhe, who live in excruciating poverty. Children in slums will eat whatever they can find, often desperately in need of a meal. Endlessly moving, they look for a better life. They are alone. There is no one to care. These children are left to fall through the cracks. Please, will you help? Call Bharat Welfare Trust on 0800 999 0022. Help save a child. London, world famous city, and this is the famous Chandni Chowk. Here you'll get all famous Indian sweets, delicious food and curries, and garam jalebi, rasgulle, rasmalai and gulab jamun. And we'd like to invite you and your family here. Succulent dishes made by our experienced chef. Come along with your family and enjoy our hospitality. Southall Broadway, Green Lane, Ilford. For details, visit chandnitruckrestaurant.com. Chandni Truck Restaurant, part of Sukhdev's catering throughout the UK. ਜਿਨ੍ਹਾਂ ਨੇ ਵੀ ਫੋਨ ਕਰਨਾ ਕਰ ਸਕਦੇ ਆ if you want a message or me to read your message out then I'll just Facebook me or tweet me at Twitter or text me so ਤਿੰਨ ਚੀਜ਼ਾਂ Jaskir Gandial has said Paji always watching the show with my family always helpful entertainment let's have a look Okay. Thanks, Hardeep said. Paji, it's not your phone that's crab, it's the network. A network is very crab. And I've got an iPhone on the E network and it's the same thing. Crab. That's what I think it is. I think Simia crab ho But it might be after I stamp on it about 15 times today. But I lagda ke
you know when ਪੰਜਾਬੀ ਇਲਾਜ ਪਤਾ ਕੀ ਹੁੰਦਾ ਜਦੋਂ ਫੋਨ ਨਹੀਂ ਚੱਲਦਾ I remember ਮੇਰਾ ਇੱਕ friend ਆ I won't name him but I'll tell you a true story so ਇੱਕ ਵਾਰੀ ਉਹ ਬਾਹਰ ਗਿਆ ਜਿੱਦਾਂ ਛੋਟੇ youngster ਸੀਗਾ 17-18 ਸਾਲ ਦੇ ਉਹ ਬਾਹਰ ਗਿਆ ਤੇ you know when you go out and ਤੁਹਾਡੇ ਮੰਮੀ ਡੈਡੀ ਤੁਹਾਨੂੰ ਫੋਨ ਕਰਦੇ ਆ and ਉਹ ਫੋਨ ਨਹੀਂ ਚੱਕਿਆ obviously ਕਿ ਉਹਨੂੰ ਪਤਾ ਸੀ ਕਿ ਡੈਡੀ ਨੇ ਪੁੱਛਣਾ ਕਿ ਕਿਹੜਾ ਟਾਈਮ ਤੂੰ ਲੇਟ ਹੋਣਾ ਤੂੰ ਕਿਹੜਾ ਟਾਈਮ ਆਉਣਾ ਲੇਟ ਸੀਗਾ ਤੇ ਉਹ ਫਿਰ ਚੋਰੀ ਆਇਆ 2 ਵਜੇ ਸਵੇਰ ਨੂੰ ਉਹ ਸੋਚਦਾ ਸੀ ਡੈਡੀ ਉਹਦਾ ਸੁੱਤਾ ਪਿਆ ਹੋਣਾ ਡੈਡੀ ਉਹਦਾ ਜਾਗਦਾ ਸੀਗਾ ਸੋ ਡੈਡੀ ਜਾਗਦਾ ਸੀਗਾ ਡੈਡੀ ਕਹਿੰਦਾ ਸੀ ਤੂੰ ਫੋਨ ਕਿਉਂ ਨਹੀਂ ਚੱਕਿਆ ਉਹ ਕਹਿੰਦਾ ਡੈਡ ਮੇਰਾ ਫੋਨ ਖਰਾਬ ਸੀ ਤੇ ਉਹ ਕਹਿੰਦਾ ਦਿਖਾ ਲਈ ਤਾਂ ਸੋ ਉਹਨੇ ਡੈਡੀ ਨੂੰ ਆਪਣਾ ਫੋਨ ਦਿਖਾ ਲਿਆ Well, the daddy got the phone, smashed it against the wall, then stamped on it about 6 or 7 times, smashed it to smithereens, picked it up, ਉਹਨੂੰ ਪਿਆਰ ਨਾਲ ਫੜ ਕਹਿੰਦਾ ਦੇਖੀ ਤਾਂ ਹੁਣ ਚੱਲਦਾ True story. And what would have been amazing was if it had worked, but obviously it wasn't going to. That's the Punjabi way of dealing with faulty things. Just don't worry, don't smash it against the wall, don't go de maro ਇਹਨੂੰ ਆਪੇ ਠੀਕ ਹੋਏ ਨਾ Sometimes it works. ਚਲੋ ਹੁਣ ਜੀ ਅਸੀਂ ਆਂਦੇ ਆ ਦੂਜੇ ਕਾਲਰ ਦੇਖਦੇ ਕਾਲਰ ਲਾਈਨ ਤੇ ਹੈਲੋ ਸਤਿ ਸ਼੍ਰੀ ਅਕਾਲ ਭਾਜੀ ਸਤਿ ਸ਼੍ਰੀ ਅਕਾਲ ਜੀ ਭਾਜੀ ਸੋਲਿਸਟਰ ਨੇ ਭਾਜੀ ਮੇਰਾ ਅਪਲਾਈ ਕੀਤਾ ਸੀਗਾ ਇੰਡੈਫੀਨਿਟ ਲੀਵ ਲਈ ਤੇ ਭਾਜੀ ਇੰਡੈਫੀਨਿਟ ਲੀਵ ਤਾਂ ਮੈਨੂੰ ਮਿਲ ਗਈ ਤੇ ਭਾਜੀ ਪਰ ਮੇਰੇ ਨਾ ਅੱਧੇ ਡਾਕੂਮੈਂਟ ਮੇਰੇ ਵਾਪਸ ਨਹੀਂ ਭੇਜੇ ਹੋਮ ਆਫਿਸ ਵਾਲਿਆਂ ਨੇ ਰਾਈਟ ਕਿਹੜੇ ਡਾਕੂਮੈਂਟ ਰੱਖੇ ਹੋਣੇ ਜਿੱਦਾਂ ਭਾਜੀ ਜਿੱਦਾਂ ਮੇਰੀ ਵਾਈਫ ਸਾਈਡ ਦੇ ਤਾਂ ਆ ਗਏ ਸਾਰੇ ਜਿੱਦਾਂ ਭਾਜੀ ਮੈਰਿਜ ਸਰਟੀਫਿਕੇਟ ਹੋ ਗਿਆ ਮੇਰੇ ਸਪੈਸ਼ਲੀ ਮਾਈ ਪਾਸਪੋਰਟ ਇਹ ਭਾਜੀ ਮੇਰਾ ਵਾਪਸ ਨਹੀਂ ਆਇਆ ਤੇਰਾ ਪਾਸਪੋਰਟ ਵੀ ਨਹੀਂ ਆਇਆ ਹਾਂਜੀ ਪਾਸਪੋਰਟ ਵੀ ਨਹੀਂ ਭਾਜੀ ਆਇਆ ਫਿਰ ਉਹਨਾਂ ਨੂੰ ਸੋਲਿਸਟਰ ਨੂੰ ਕਹੋ ਕਿ ਲਿਖੇ ਉਹਨਾਂ ਨੂੰ ਠੀਕ ਆ ਭਾਜੀ ਉਹ ਲਿਖੇ ਤਾਂ ਫਿਰ ਜੇ ਰੱਖ ਲਿਆ ਉਹ ਭੇਜ ਦਿੰਦੇ ਹੁੰਦੇ ਆ ਠੀਕ ਆ ਪਰ ਰੱਖਣ ਦੀ ਵਜ੍ਹਾ ਨਹੀਂ ਹੁੰਦੀ ਭਾਜੀ ਬਟ ਹਾਂਜੀ ਬਟ ਫਿਰ ਵੀ ਚਲੋ ਕੋਈ ਗੱਲ ਨਹੀਂ ਹੋ ਸਕਦਾ ਗਲਤੀ ਨਾਲ ਰੱਖ ਵੀ ਲਏ ਹੁਣ ਅੱਛਾ ਜੀ ਪਰ ਉਹ ਲਿਖੇ ਉਹਨਾਂ ਨੂੰ ਫਿਰ ਭੇਜ ਦਿੰਦੇ ਹੋ ਠੀਕ ਆ ਜਿੱਦਾਂ ਭਾਜੀ ਉਹ ਇਕੱਲੇ ਦੋਨੇ ਜਿੱਦਾਂ ਡਾਕੂਮੈਂਟ ਨੇ ਬਾਕੀ ਜਿੱਦਾਂ ਬੈਂਕ ਸਟੇਟਮੈਂਟ ਮੇਰੀ ਹੋ ਗਈ ਜਾਂ ਤਾਂ ਹੋਰ ਬਾਕੀ ਇਹ ਜਿਹੜਾ ਇੰਸ਼ੋਰੈਂਸ ਨੰਬਰ ਸੀ ਇਹ ਵਾਪਸ ਨਹੀਂ ਆਏ ਸਕੇ ਭਾਜੀ ਉਹਨਾਂ ਨੂੰ ਲਿਖੋ ਠੀਕ ਆ ਜੀ ਇਹ ਲਿਖੋ ਉਹਨਾਂ ਨੂੰ ਤਾਂ ਉਹ ਭੇਜ ਦਿੰਦੇ ਹੁੰਦੇ ਹੋ ਸਕਦਾ ਕਿ ਇੱਧਰ ਉੱਧਰ ਹੋ ਗਏ ਹੋਣ ਉਹਨਾਂ ਤੋਂ ਠੀਕ ਆ ਭਾਜੀ ਹਾਂਜੀ ਚਲੋ ਠੀਕ ਆ ਭਾਜੀ ਥੈਂਕ ਯੂ ਵੈਰੀ ਮਚ ਓਕੇ ਵੀਰੇ ਸੋ ਕਈ ਵਾਰੀ ਸ਼ਿਕਾਇਤ ਹੁੰਦੀ ਹੈ ਜੀ ਕਿ ਡਾਕੂਮੈਂਟ ਆਉਂਦੇ ਨਹੀਂ ਵਾਪਸ ਪਰ ਉਹਨਾਂ ਨੂੰ ਲਿਖੋ you've seen the Home Office I'm sure you watch the Channel 4 dispatches program it's a mess it's a department that has been officially labelled by the government it's not fit for its purpose so it's like a car not being able to drive or having no wheels it's not fit for its purpose and despite that it still continues to function they still persist with it but it's a nightmare and really I wouldn't be surprised if documents were floating about somewhere in somebody else's file or anything like that it's a real mess the Home Office chalo ji let's see what tweets and all that we've got might as well it's the only program with lives this program where you can get your tweets on there live and everything all right I've got loads of messages here Twitter the yanne bela hold on, I think we've got a phone call. Man, I've got a phone call. Hello. अच्छा मैंने लगता call cut हो गई. चलो, until then, I'll give you another one about somebody who's been jailed. Sham marriage couple एक और जी उन्होंने जेल की थी गई है. Svetlana Kokenyova. Couldn't make that up, could you? Svetlana Kokenyova, who's 20, she was going to be paid £3,000 to marry Ali Ansar, 25 ਸਾਲ ਦਾ ਰਜਿਸਟਰ ਆਫਿਸ ਗਏ ਸੀ ਜੀ ਵੇਲਜ਼ ਵਿੱਚ ਤੇ I don't know why they went from Wales to Wales ਪਤਾ ਨਹੀਂ ਕਿਉਂ ਜਾਂਦੇ ਆ ਤੇ ਕਿ ਵੇਲ ਪੁੱਠੀਆਂ ਸਲਾਹਾਂ ਲੋਕਾਂ ਤੁਹਾਨੂੰ ਦਿੰਦੇ ਆ ਨਾ ਕਿ ਤੁਸੀਂ ਜਾਓ ਜੀ ਉੱਧਰ ਜਾ ਕੇ ਵਿਆਹ ਕਰੋ ਉੱਥੇ ਸਹੀ ਹੋ ਜਾਂਦਾ ਉੱਥੇ ਨਹੀਂ ਚਲੋ ਜੀ ਜਾਓ ਵੇਲਜ਼ ਵਿਆਹ ਕਰਨ ਇਹ ਵਿਆਹ ਕਰਨਗੇ Svetlana Kokenova and in the car park cut ਕਿਸੇ ਹੋਰ ਦਾ ਫੜਿਆ ਸੀ you're not going to believe what a partner's name was Vladimir Bango there you go Kokenova and Bango hand in hand you can't make some of this stuff up when you it's amazing I'm not joking or anything it's on the UKBA website it's on the BBC News Wales website ਚਲੋ ਜੀ so Kokenova and Mr Bango ਜੀ ਉਹ ਵਿਆਹ ਕਿਸੇ ਹੋਰ ਨਾਲ ਕਰਾਉਣ ਗਈ ਉਹ ਹੱਥ ਕਿਸੇ ਹੋਰ ਦਾ ਫੜੀ ਜਾਵੇ ਤਾਂ ਉਹ ਜੀ ਦੇਖ ਲਿਆ ਸਾਰਿਆਂ ਨੇ ਉਹਨਾਂ ਨੂੰ ਫਿਰ 14 ਮਹੀਨੇ ਦੀ ਅਨਸਰ ਨੂੰ ਜੇਲ੍ਹ ਹੋਈ ਮਿਸਟਰ ਬੈਂਗੋ ਨੂੰ 12 ਮਹੀਨੇ ਦੀ ਹੋਈ ਹੱਥ ਫੜਨ ਦਾ ਦੇਖੋ 10 ਮਹੀਨਿਆਂ ਦੀ ਕੋਕਨੋਵਾ ਨੂੰ ਹੋਈ so there you go not much of a Kokenova as much as a Casanova
ਉੱਥੇ ਜੀ ਬਰਾਤ ਪੂਰੀ ਮੈਨਚੈਸਟਰ ਤੋਂ ਗਈ ਸੀਗੀ। ਸਾਡੇ ਪਾਕਿਸਤਾਨੀ ਵੀਰ ਗਏ ਸੀਗੇ ਮੈਨਚੈਸਟਰ ਤੋਂ ਸ਼ੇਰਵਾਨੀਆਂ ਪਾ ਕੇ ਜੀ, ਕੁੜਤੇ ਪਜਾਮੇ। ਤਾਂ ਉਹਦੇ ਵਿੱਚ ਜੀ ਪਹਿਲੀ ਬਰਾਤ ਹੈ ਜਿਹੜੀ ਬਿਨੇ ਦੁਲੇ ਤੋਂ ਘਰ ਲੌਟੀ। ਸੋ ਉਹੀ ਇਕੱਲਾ ਹੀ ਆ ਗਏ। ਉਹ ਕਹਿੰਦੇ ਤੁਸੀਂ ਇਕੱਲੇ ਹੀ ਭੰਗੜੇ ਪਾਈ ਜਾਓ ਅਤੇ ਰਾਤ ਨੂੰ ਤੁਸੀਂ ਇਕੱਲੇ ਹੀ ਚੱਲ ਜਾਓ, ਇਹਨੂੰ ਰੱਖ ਲੈਣਾ ਅਸੀਂ ਮੁੰਡੇ ਨੂੰ ਤੁਹਾਡੇ ਨੂੰ। ਉਹ ਜੀ ਸਟੂਡੈਂਟ ਸੀਗਾ ਮਿਸਟਰ ਅਲੀ ਅਨਸਾਰ, ਲੱਗਾ ਸੀ ਜੀ ਵਿਆਹ ਕਰਨ ਲਈ। ਅੱਛਾ ਵਿਚੋਲੇ ਵੀ ਸੀਗੇ, परवेज़ तबस्सुम, परवेज़ इकबाल एंड अबिब असलम जी। ਇਹਨਾਂ ਨੇ ਵਿਆਹ ਕਰਾਇਆ ਸੀਗਾ। ਇਹਨਾਂ ਨੂੰ ਵੀ 16 ਮਹੀਨੇ ਦੀ 21 ਮਹੀਨਿਆਂ ਦੀ ਜੇਲ੍ਹ ਕੀਤੀ ਗਈ। ਕਹਿੰਦੇ ਤੁਸੀਂ ਵੀ ਜਾਓ। ਕਹਿੰਦੇ ਜਿਹੜਾ ਵਿਚਾਰਾ ਦੁਲਾ ਸੀਗਾ ਉਹਨੂੰ ਤਾਂ 14 ਮਹੀਨਿਆਂ ਦੀ ਹੋਈ, ਕਰਾਉਣ ਵਾਲਿਆਂ ਨੂੰ 16 ਮਹੀਨੇ ਦੀ ਹੋਈ। There you go. And the bride only got 10 months. So ਜਿਹੜੇ ਕਰਾਉਂਦੇ ਵੀ ਆ ਨਾ ਵਿਆਹ ਉਹਨਾਂ ਨੂੰ ਵੀ ਫੜ ਲੈਂਦੇ ਇਹ। ਸੋ ਜੇਲ੍ਹ ਉਹਨਾਂ ਨੂੰ ਜ਼ਿਆਦਾ ਦਿੰਦੇ ਆ। ਆਹ ਦੇਖੋ ਜੀ, ਇਹਦੇ ਵਿੱਚ ਵੀ ਰੱਖੋ ਕੰਨਾ ਬੈਂਗ ਨਾ ਜੋ ਵੀ ਆ ਸਾਰਾ ਕੁਛ ਹੋ ਜਾਂਦਾ ਠੀਕ ਠਾਕ। ਜੇਲ੍ਹ ਹੁੰਦੀ ਸਾਰਿਆਂ ਨੂੰ। ਨਤੀਜਾ ਇਹ ਹੁੰਦਾ ਜੀ 2 ਨੰਬਰ ਦੇ ਵਿਆਹਾਂ ਦਾ ਕਿ ਤੁਸੀਂ ਜੇਲ੍ਹਾਂ ਕੱਟੋ। ਅਤੇ ਜੇਲ੍ਹ ਕੱਟ ਕੇ ਫਿਰ ਬਾਅਦ 'ਚ ਤੁਹਾਨੂੰ ਡਿਪੋਰਟ ਕਰਦੇ ਆ। ਅਤੇ ਇੱਕ ਬੰਦਾ ਪੁੱਛਦਾ ਸੀਗਾ ਵੰਸ, ਅਤੇ ਉਹ ਪੁੱਛਿਆ ਸੀ ਭਾਜੀ ਮੈਨੂੰ ਡਿਪੋਰਟ ਕਰੋਗੇ? ਮੈਂ ਕਿਹਾ ਹਾਂ। ਕਹਿੰਦੇ ਕਿੱਥੇ ਕਰੋਗੇ? ਇੰਡੀਆ। ਮੈਂ ਕਿਹਾ ਨਹੀਂ, ਤੈਨੂੰ ਲਾਸ ਵੇਗਸ ਭੇਜਣਾ ਪਹਿਲਾਂ ਔਨ ਅ 5 day all inclusive holiday। ਫਿਰ ਤੈਨੂੰ ਭੇਜੂਗੇ ਕੈਨਕੂਨ। ਫਿਰ ਤੈਨੂੰ ਕਹੋਗੇ ਪੂਰਾ ਟੂਰ ਕੱਢ ਕੇ ਫਿਰ ਹੋਰ ਕਿੱਥੇ ਭੇਜਦੇ ਹੁੰਦੇ ਇਹ, ਜਿੱਥੋਂ ਆਏ ਹੁੰਦੇ ਉੱਥੋਂ ਭੇਜਦੇ ਹੁੰਦੇ ਇਹ। ਇਹ ਇੱਦਾਂ ਹੀ ਕਰਦੇ ਹੁੰਦੇ ਸੀ। ਨਾ ਟੂਰ ਉਹਦੇ ਵਿੱਚ ਡਿਪੋਰਟ ਹੀ ਕਰਦੇ ਹੁੰਦੇ ਇਹਦੇ ਵਿੱਚ। ਖਾਸ ਤੌਰ 'ਤੇ ਜਿਹੜਾ ਬੰਦਾ ਮਾੜੇ ਜੇਲ੍ਹ ਹੁਣ ਭਾਵੇਂ 2 ਮਹੀਨਿਆਂ ਦੀ ਹੋਵੇ 4 ਮਹੀਨਿਆਂ ਦੀ ਸਜ਼ਾ ਹੋਵੇ, these lot are very quick to make sure that person is out of the country and there's been a big crackdown. You can see the effect ਕਿ ਜਿਹੜਾ legislation ਆ ਜਿਹੜੀ ਐਸ ਗੌਰਮੈਂਟ ਆਈ ਆ ਉਹ ਕਿੰਨੀ ਇਫੈਕਟਿਵ ਹੋਈ ਆ। there's been a 46% drop in student visa applications and there's been almost 100,000 people less coming to the UK than the previous year. So it definitely is working. The ਵੀ ਇਹਨਾਂ ਨੇ ਸਕੀਮਾਂ ਕੱਢੀਆਂ ਐਸ ਗੌਰਮੈਂਟ ਨੇ, definitely helping to reach their target which is to reduce migration. ਇਹਨਾਂ ਦੀ ਟਾਰਗੇਟ ਜਦੋਂ ਆਏ ਸੀਗੇ ਗੌਰਮੈਂਟ ਉਹਨਾਂ ਨੇ ਇਹੀ ਕਿਹਾ ਸੀ ਕਿ ਅਸੀਂ ਇਮੀਗ੍ਰੇਸ਼ਨ ਘਟਾਉਣੀ ਆ, ਜਿੰਨੇ ਵੀ ਲੋਕ ਆਉਂਦੇ ਇੱਥੇ। ਤਾਂ ਉਹਦੇ ਵਿੱਚ ਤਕਰੀਬਨ ਸਫਲ ਹੋ ਚੁੱਕੇ ਆ ਘਟਾਉਣ ਦੇ ਵਿੱਚ। ਅਤੇ ਨਾਲ ਦੀ ਨਾਲ ਕੱਢੀ ਵੀ ਜਾਂਦੇ। ਤੁਸੀਂ ਸੁਣਦੇ ਆ ਕਿ ਕਿੰਨੇ 10 ਫੜਦੇ ਇਕੱਠੇ, ਕਦੇ 15 ਫੜਦੇ ਇਕੱਠੇ, ਕਦੇ 6 1 2 ਤਾਂ ਹੁਣ ਗੱਲਾਂ ਹੀ ਰਹਿ ਗਈਆਂ। 1 2 ਤਾਂ ਫੜਦੇ ਹੀ ਨਹੀਂ ਇਹ ਤਾਂ ਹੁਣ 6 7 ਜੀ ਇਕੱਠੇ ਆ ਹੱਥ ਨਾਲ। get out of bed in the morning, they pretty tight on catching around and like I said they're doing their best to get around and they're catching a lot of people. So ਬਹੁਤ ਬੰਦੇ ਇਹ ਫੜ ਰਹੇ ਆ। ਇਹਦੇ ਵਿੱਚ ਸਾਨੂੰ ਆਪ ਹੀ ਬਚਣਾ ਚਾਹੀਦਾ। It's very very important. ਬਾਕੀ ਰਹੀ ਗੱਲ ਜੀ ਆਪਣੇ ਬੰਦਿਆਂ ਦੀ ਤਾਂ ਸਲਾਹਾਂ ਦੀ, ਬਹੁਤ ਮੇਰੇ ਕੋਲ ਬੰਦੇ ਆਉਂਦੇ ਕਿ ਭਾਜੀ ਰੂਲਸ ਚੇਂਜ ਹੋਣੇ ਆ, ਰੂਲਸ ਚੇਂਜ ਹੋਣੇ ਆ। ਦੇਖੋ ਗੌਰਮੈਂਟ ਨੇ ਤਾਂ ਕਦੇ ਕੁਛ ਅਨਾਊਂਸ ਨਹੀਂ ਕੀਤਾ ਕਿ ਰੂਲਸ ਚੇਂਜ ਹੁੰਦੇ। ਤੁਹਾਨੂੰ ਪਤਾ ਨਹੀਂ ਸੁਪਨੇ ਕਿੱਥੋਂ ਆ ਜਾਂਦੇ ਕਿ ਰੂਲਸ ਚੇਂਜ ਹੋਣੇ ਆ। ਅੱਗੇ ਤੁਸੀਂ ਜਾਨ ਖਾਲੀ ਕਹਿ ਕੇ ਜੀ ਅਪ੍ਰੈਲ ਨੂੰ ਚੇਂਜ ਹੋਣੇ ਆ, ਅਪ੍ਰੈਲ ਨੂੰ ਚੇਂਜ ਹੋਣੇ। ਕੁਛ ਨਹੀਂ ਚੇਂਜ ਹੋਇਆ। ਮੈਂ ਤੁਹਾਨੂੰ ਦੱਸਿਆ ਸਿਰਫ ਫੀਸਾਂ ਚੇਂਜ ਹੁੰਦੀਆਂ 6 ਅਪ੍ਰੈਲ ਨੂੰ। ਕੋਈ ਰੂਲ ਨਹੀਂ ਬਦਲਿਆ। ਤੁਸੀਂ ਕੋਲੋਂ ਹੀ ਬਣਾ ਕੇ ਲੋਕਾਂ ਤੋਂ ਡਰ ਡਰ ਕੇ ਸੁਣੀ ਜਾਂਦੇ ਆ। ਤਾਂ ਹੁਣ ਗਾਹਾਂ ਤੁਸੀਂ ਕਹੀ ਜਾਂਦੇ ਭਾਜੀ ਜੁਲਾਈ ਨੂੰ ਰੂਲ ਚੇਂਜ ਹੋਣੇ ਆ। ਕਿਹੜਾ ਕਹਿੰਦਾ ਜੀ ਜੁਲਾਈ ਨੂੰ ਰੂਲ ਚੇਂਜ ਹੋਣੇ ਆ? ਕੌਣ ਕਹਿੰਦਾ? ਕਿੱਥੇ ਲਿਖਿਆ? ਗੌਰਮੈਂਟ ਤਾਂ ਕਹਿ ਨਹੀਂ ਰਹੀ। ਅਨਲੈਸ ਤੁਹਾਡਾ ਭੂਆ ਦਾ ਮੁੰਡਾ ਲੱਗਾ ਗੌਰਮੈਂਟ ਵਿੱਚ, ਅਤੇ ਮੇਰਾ ਖਿਆਲ ਲੱਗਾ ਤਾਂ ਹੋਣਾ ਨਹੀਂ। ਤਾਂ ਉਹਦੇ ਵਿੱਚ ਮੈਨੂੰ ਕਿਸੇ ਨੂੰ ਵੀ ਨਹੀਂ ਪਤਾ ਕਿ ਜੀ ਰੂਲ ਕਦੋਂ ਚੇਂਜ ਹੋਣੇ ਕਦੋਂ ਨਹੀਂ। ਸੋ ਇਹਦੇ ਵਿੱਚ ਕੋਈ ਨਹੀਂ ਹੋਣੀ। ਲੋਕਾਂ ਦੀ ਨਾ ਸੁਣੋ। ਮੈਂ ਤੁਹਾਨੂੰ ਹਮੇਸ਼ਾ ਹੀ ਦੱਸੂਗਾ ਲੋਕਾਂ ਦੀ ਨਾ ਸੁਣੋ। ਤੁਸੀਂ ਆਪ ਹੁਸ਼ਿਆਰ ਬਣੋ। ਕਿ ਔਨ ਦੀ ਇੰਟਰਨੈਟ ਐਵਰੀਥਿੰਗ ਇਜ਼ ਵੈਰੀਫਾਈਬਲ, ਵੈਰੀਫਾਈ ਇਟ, ਗੈਟ ਔਨ ਦ ਵੈਬਸਾਈਟ। UKBA ਵੈਬਸਾਈਟ ਦੀ ਕਾਫੀ ਹੈਲਪਫੁਲ ਆ, ਕਾਫੀ ਇਨਫੋਰਮੇਸ਼ਨ ਉੱਥੋਂ ਮਿਲ ਜਾਂਦੀ ਹੈ ਤੁਹਾਨੂੰ। ਸੋ ਜੋ ਲੋਕ ਕਹਿੰਦੇ ਆ ਉਹਨਾਂ ਦੀ ਗੱਲਾਂ ਨਾ ਸੁਣੋ। ਲੋਕਾਂ ਦਾ ਕੰਮ ਹੈਗਾ ਤੁਹਾਨੂੰ ਗੁੰਮਰਾਹ ਕਰਨ ਲਈ, ਤਾਂ ਕਿ ਤੁਹਾਨੂੰ ਪੋਜੀਸ਼ਨ 'ਚ ਲਿਆ ਕੇ ਤੁਹਾਨੂੰ ਕਹਿਣ ਦੇਖਿਆ ਆ ਗਿਆ ਆਨੇ ਵਾਲੇ ਥਾਂ। ਕੋਈ ਤੁਹਾਡਾ ਮਿੱਤ ਨਹੀਂ ਇੱਥੇ, ਸਭ ਗੁੰਮਰਾਹ ਕਰਨ ਵਾਲੇ ਤੁਹਾਡੇ ਖਾਸ ਆਪਣੇ ਹੀ ਹੁੰਦੇ ਆ। I'll give you an example. ਜਦੋਂ ਵੀ ਬੰਦਿਆਂ ਦੀ ਸ਼ਿਕਾਇਤਾਂ ਹੁੰਦੀਆਂ ਨਾ and the police people, they don't reveal who done it, but you can pretty much gather ਜਿੰਨੀ ਇਨਫੋਰਮੇਸ਼ਨ ਹੁੰਦੀ ਉਹਨੂੰ ਕਿਸੇ ਆਪਣੇ ਨਹੀਂ ਕੀਤੀ ਹੁੰਦੀ ਆ। ਹੁਣ ਤੀਆ ਬੰਦਾ ਤੁਹਾਨੂੰ ਜਾਣਦਾ ਨਹੀਂ, what's he going to do by grassing you up? It's always the ਆਪਣੇ who grass you up. It's always the relatives. And ਹੈਰਾਨੀ ਦੀ ਗੱਲ ਇਹ ਆ ਪਹਿਲਾਂ ਉਹ ਤੁਹਾਨੂੰ ਮੰਗਾਉਂਦੇ ਆ, ਉਸ ਤੋਂ ਬਾਅਦ ਤੁਹਾਡੀ ਸ਼ਿਕਾਇਤਾਂ ਕਰਦੇ ਆ। ਮੈਨੂੰ ਤਾਂ ਆਹੀ ਨਹੀਂ ਗੱਲ ਮੈਨੂੰ ਇੰਗਲੈਂਡ ਵਾਲਿਆਂ ਦੀ ਸਮਝ ਆਈ ਕਿ ਤੁਸੀਂ ਆ ਕਿਉਂ ਕਰਦੇ। ਜੇ ਤੁਹਾਨੂੰ ਨਹੀਂ ਪਚ ਹੁੰਦਾ, ਤੁਹਾਤੋਂ ਨਹੀਂ ਪਚਦਾ, ਫਿਰ ਤੁਸੀਂ ਝੂਠੀ ਹਮਦਰਦੀ ਕਾਹਨੂੰ ਕਰਦੇ ਆ? ਮੰਗਾਉਂਦੇ ਕਾਹਨੂੰ ਪਹਿਲਾਂ? ਜੇ ਮੰਗਾਉਂਦੇ ਆ ਤਾਂ ਉਹਨਾਂ ਦਾ ਸਾਥ ਦਿਓ, ਫਿਰ ਉਹਦੀ ਸ਼ਿਕਾਇਤਾਂ ਕਾਹਨੂੰ ਲਾਉਣ ਲੱਗ ਜਾਂਦੇ ਤੁਸੀਂ? ਇਹ ਤਾਂ ਉਹ ਗੱਲ ਹੋ ਗਈ ਨਾ ਪੌੜੀ 'ਤੇ ਚੜ੍ਹਾ ਕੇ ਕਿਸੇ ਨੂੰ ਪੌੜੀ ਖਿੱਚ ਲੈਣੀ ਥੱਲੇ। ਇਹਦੇ ਵਿੱਚ ਜੇ ਤੁਹਾਨੂੰ ਚੰਗੇ ਨਹੀਂ ਲੱਗਦੇ ਉਹ ਰੋਟੀ ਖਾਂਦੇ ਤਾਂ ਤੁਸੀਂ ਉਹਨੂੰ ਕਾਹਨੂੰ ਇੱਥੋਂ ਸੱਦਦੇ? ਜੇ ਤੁਹਾਤੋਂ ਨਹੀਂ ਸਾਂਭ ਹੁੰਦੇ, ਜੇ ਤੁਸੀਂ ਇਹਨਾਂ ਦੀ ਹੈਲਪ ਹੀ ਕਰਨੀ ਆ ਤਾਂ ਇਹਨਾਂ ਨੂੰ ਇੰਡੀਆ ਪੈਸੇ ਭੇਜ ਦਿਆ ਕਰੋ ਅਤੇ ਉਹਦੀ ਹੈਲਪ ਕਰ ਦਿਆ ਕਰੋ। ਸੋ ਸਿਰਫ ਉਹਦੇ ਵਿੱਚ ਨਾ ਤੁਸੀਂ ਨਹੀਂ ਕਰਦੇ, ਕਦੇ ਬਾਅਦ ਸ਼ਿਕਾਇਤਾਂ ਲਾਉਣੇ ਆ। ਇਹਦੇ ਵਿੱਚ ਘਾਟਾ ਫਾਇਦਾ ਕਿਹਦਾ ਹੁੰਦਾ? ਤੁਹਾਡਾ ਹੀ ਸਾਰਿਆਂ ਦਾ ਹੁੰਦਾ।
ਉਹਦੇ ਤੁਹਾਡਾ ਫਾਇਦਾ ਤਾਂ ਕੋਈ ਨਹੀਂ ਕਿਸੇ ਦਾ ਹੁੰਦਾ, ਘਾਟਾ ਹੀ ਹੁੰਦਾ ਸਾਰਿਆਂ ਦਾ। ਇੱਕ ਤਾਂ ਬੋਲ ਨੂੰ ਵੀ ਜਾਂਦੇ ਆ, ਦੂਜੀ ਗੱਲ ਇਹ ਆ ਕਿ ਅਗਲੇ ਦੀ ਰੋਜੀ ਰੋਟੀ ਵੀ ਜਾਂਦੀ ਆ, ਤੇ ਅਗਲਾ ਫਿਰ ਪਿੰਡ ਆ ਕੇ ਤੁਹਾਨੂੰ ਤੰਗ ਕਰਦਾ, ਤੁਹਾਡੀ ਦੱਬ ਲੈਂਦਾ। ਆਹੀ ਹੁੰਦਾ, ਪਤਾ ਹੀ ਆ। ਘਾਟਾ ਦਾ ਫਾਇਦਾ ਕਿਹਦਾ ਹੋਇਆ? ਮੈਂ ਤਾਂ ਖਿਆਲ ਕਿਸੇ ਦਾ ਨਹੀਂ, ਮੈਨੂੰ ਤੱਦੀ ਦਾ ਨਹੀਂ ਫਾਇਦਾ ਹੋਇਆ। ਬਾਕੀ ਹੁਣ ਤੁਸੀਂ ਆਪ ਸਿਆਣੇ। ਚਲੋ ਜੀ, ਅਸੀਂ ਜਾਂਦੇ ਕੋਲ ਹਲਤ ਦੇਖਦੇ ਕੌਣ ਹੈ ਲਾਈਨ ਤੇ। ਹੈਲੋ ਹੈਲੋ ਭੰਗਲ ਸਾਹਿਬ। ਹਾਂਜੀ ਭੰਗਲ ਸਾਹਿਬ ਨਾਲ ਗੱਲ ਕਰਨੀ ਆ। ਭੰਗਲ ਸਾਹਿਬ ਹੀ ਬੋਲਦਾ ਜੀ। ਹਾਂਜੀ ਭੰਗਲ ਸਾਹਿਬ ਹੀ ਬੋਲਦਾ ਜੀ। ਅੱਛਾ ਜੀ, ਮੈਂ ਇੱਥੋਂ ਬੋਲਦਾ ਬਿਲਸਟਨ ਤੋਂ, ਦੇਵਰਾਜ ਮੇਰਾ ਨਾਂ ਆ। ਹਾਂਜੀ। ਤੇ ਏਦਾਂ ਵੀ ਮੇਰਾ ਮੁੰਡਾ 32 ਸਾਲਾਂ ਦਾ ਤੇ ਗੁੱਡੀ ਇੱਕ ਪੜ੍ਹਨੇ ਆਈ ਆ ਇੱਥੇ ਸਟੱਡੀ ਬੇਸ ਤੇ, ਕੀ ਉਹਨੂੰ ਫਿਰ ਵਿਆਹ ਕਰਾਉਣ ਲਈ ਇੰਡੀਆ ਜਾਣਾ ਪਊਗਾ ਜਾਂ ਇੱਥੇ ਹੋ ਜਾਂਦਾ? ਸਾਰੀ ਪੱਕੀ ਇੱਥੇ ਹੋ ਜਾਂਦਾ ਵਿਆਹ। ਇੱਥੇ ਹੋ ਜਾਂਦਾ? ਇੱਥੇ ਹੋ ਜਾਂਦਾ, ਵੀਜ਼ਾ ਵੀ ਇੱਥੇ ਲੱਗ ਜਾਂਦਾ। ਮੁੰਡਾ ਕੰਮ ਕਰਦਾ ਜੀ ਤੁਹਾਡਾ? ਮੁੰਡਾ ਕੰਮ ਕਰਦਾ। ਪੇ ਉਹਦੀ ਕਿੰਨੀ ਹੈ ਜੀ? 18,600 ਤੋਂ ਉੱਤੇ ਆ? ਹੈਗੀ ਇੰਨੀ? ਜੇ 18,600 ਤੋਂ ਉੱਤੇ ਆ ਫਿਰ ਇੱਥੋਂ ਵੀਜ਼ਾ ਲੱਗ ਜੂਗਾ ਜੀ ਵਿਆਹ ਹੋ ਕੇ। ਅੱਛਾ, ਫਿਰ ਕੁੜੀ ਨੂੰ ਜਾਣ ਦੀ ਇੰਡੀਆ ਜਾਣ ਦੀ ਲੋੜ ਨਹੀਂ ਪੈਣੀ? ਇੰਡੀਆ ਜਾਣ ਦੀ ਲੋੜ ਨਹੀਂ, ਜੇ ਉਹਦੇ ਕੋਲ ਵੀਜ਼ਾ ਹੈਗਾ। ਇੱਕ ਚੀਜ਼ ਚੈੱਕ ਕਰ ਲਿਓ ਕਿ ਉਹ ਕਾਲਜ ਜਾਂਦੀ ਆ। ਕਾਲਜ ਜਾਂਦੀ ਹੈ? ਰਾਈਟ, ਕਾਲਜ ਜਾਂਦੀ ਹੋਵੇ। ਜੇ ਕਾਲਜ ਕੋਲ ਛੱਡਿਆ ਹੈ, ਜੇ ਕਾਲਜ ਨਹੀਂ ਜਾਂਦੀ ਫਿਰ ਪੰਗਾ ਪੈ ਸਕਦਾ। ਤੇ ਕਾਲਜ ਜਾਂਦੀ ਆ, ਤਿੰਨ ਥੇ ਕੰਮ ਵੀ ਕਰ, ਦੋ ਥੇ ਕੰਮ ਵੀ ਕਰਦੀ ਆ ਉਹ। ਵੈਰੀ ਗੁੱਡ। ਹਾਂ, ਮੁੰਡੇ ਦੀ ਪੇ ਤੇ ਜ਼ਿਆਦਾ ਢੁਕਣੀ ਗੱਲ ਭਾਜੀ। ਅੱਛਾ, ਤੇ ਜਿੱਦਾਂ ਜੇ ਮੁੰਡੇ ਦੀ ਤਨਖਾਹ ਘੱਟ ਹੋਈ ਫਿਰ ਕਿੱਦਾਂ ਅਸੀਂ ਮਤਲਬ ਫਿਰ ਸੇਵਿੰਗ ਦੇਖਣੀ ਆ? ਜਿੱਦਾਂ ਮਮ ਡੈਡ ਵੀ ਨਹੀਂ, ਫਿਰ ਉਹਦੇ ਅਕਾਊਂਟ 'ਚ ਪੈਸੇ ਰੱਖਣੇ ਪੈਣੇ ਜੀ। ਅੱਛਾ, ਕਿੰਨੇ? ਡਿਪੈਂਡ ਕਰਦਾ ਪੇ ਕਿੰਨੀ ਭਾਜੀ। ਜੇ ਤਾਂ 15,000 ਪੇ ਆ ਫਿਰ 25 ਰੱਖਣੇ ਪੈਂਦੇ ਆ। ਅੱਛਾ, 25,000 ਪਾਉਂਡ ਰੱਖਣਾ ਪੈਂਦਾ। 25 ਰੱਖਣਾ ਪੈਣਾ? ਹਾਂਜੀ, ਉਹ ਵੀ 6 ਮਹੀਨੇ ਪੁਰਾਣਾ ਹੋਵੇ। ਅੱਛਾ, ਚਲੋ ਠੀਕ ਹੈ। ਚਲੋ ਤੁਹਾਨੂੰ ਬਹੁਤ ਥੈਂਕ ਯੂ ਤੁਹਾਡਾ ਬਹੁਤ। ਨੋ ਪ੍ਰੋਬਲਮ ਜੀ। ਓਕੇ ਜੀ, ਥੈਂਕ ਯੂ ਜੀ। ਹਾਂਜੀ, ਜਿਹੜੇ ਆਏ ਹੋ ਆ ਸਟੂਡੈਂਟ ਵੀਜ਼ਿਆਂ 'ਤੇ ਇੱਥੇ, ਉਹ ਵਿਆਹ ਕਰ ਸਕਦੇ ਆ। ਬਟ ਮੇਨ ਚੀਜ਼ ਇਹ ਆ, ਤੁਸੀਂ ਪਹਿਲਾਂ ਦੇਖ ਲਓ ਕਿ ਜਿਹਨਾਂ ਵਿਆਹ ਕਰਨਾ, ਉਹ ਬ੍ਰਿਟਿਸ਼ ਜਿਹਨਾਂ ਵਿਆਹ ਕਰਨਾ ਜਾਂ ਪੱਕੇ ਨਾਲ, ਉਹਨਾਂ ਦੀ ਪੇ ਕਿੰਨੀ ਆ। ਸੋ ਕੁੰਡਲੀਆਂ ਮਿਲਾਉਣੀਆਂ ਇੰਨੀ ਜ਼ਰੂਰੀ ਨਹੀਂ ਹੈਗੀ ਜਿੰਨੀ ਪੇ ਮਿਲਾਉਣੀ ਬਹੁਤ ਜ਼ਰੂਰੀ ਹੈ। ਜਿੰਨੀ ਪੇ ਸਲਿੱਪ ਮਿਲਦੀ ਹੋਵੇ 18,600 ਦੇ, ਦੈਟਸ ਦ ਮੈਜਿਕ ਫਿਗਰ ਹੈ ਯੂ ਲੁਕਿੰਗ ਐਟ। ਉਹ ਵੀ ਕੰਮ 6 ਮਹੀਨੇ ਪੁਰਾਣਾ ਚਾਹੀਦਾ। ਪੇ ਬੈਂਕ 'ਚ ਆਉਂਦੀ ਹੋਵੇ। ਇਹ ਕੈਸ਼ ਨੂੰ ਨਹੀਂ ਮੰਨਦੇ। ਜੇ ਬੰਦਾ ਕਹੇ ਕਿ ਮੈਂ ਤਾਂ ਕੈਸ਼ ਕਮਾਉਣਾ, ਕਹਿੰਦੇ ਠੀਕ ਹੈ ਤੂੰ ਕਮਾਈ ਆ, ਪਰ ਵਿਆਹ ਤੇਰਾ ਵੀਜ਼ਾ ਨਹੀਂ ਲੱਗਣਾ ਇਹਦੇ 'ਚ। ਅਤੇ ਜੇ ਪੇ ਘੱਟ ਆ ਤਾਂ ਫਿਰ ਸੇਵਿੰਗਸ ਦੇਖਦੇ ਆ। there's a formula for it, ਜਿਹੜਾ ਹੁੰਦਾ you can work it out by going to 18,600 minus what you're earning times 2.5 plus 16,000. ਆਹ ਫਾਰਮੂਲਾ ਆ ਉਹਦੇ ਲਈ। ਸੋ ਜੇ ਤੁਸੀਂ ਪਤਾ ਕਰਦੇ ਨਾ, ਕਈ ਲੋਕ ਕਹਿੰਦੇ ਭਾਜੀ ਜੇ ਮੇਰੀ ਪੇ ਘੱਟ ਆ ਤਾਂ ਮੈਂ ਕਿੰਨੇ ਮੈਨੂੰ ਪੈਸੇ ਚਾਹੀਦੇ ਬੈਂਕ 'ਚ, ਤੁਹਾਨੂੰ ਮੈਂ ਦੱਸ ਦਿੰਦਾ। ਆ ਲਿਖ ਲਓ 18,600 ਉਹਦੇ 'ਚੋਂ ਮਾਈਨਸ ਕਰਨੇ ਹੈਗੇ ਆ ਜਿੰਨਾ ਤੁਸੀਂ ਕਮਾ ਰਹੇ ਆ। ਸੋ ਫਰਜ਼ ਕਰੋ ਤੁਸੀਂ 15,000 ਕਮਾ ਰਹੇ ਆ। ਸੋ 18,600 ਮਾਈਨਸ 15,000 ਕਿੰਨਾ ਹੋਇਆ ਜੀ? ਹਾਂਜੀ, 3,600। ਠੀਕ ਹੈ ਜੀ। 3,600 ਨੂੰ ਫਿਰ 2.5 ਨਾਲ ਤੁਸੀਂ ਟਾਈਮਸ ਕਰਨਾ, ਜਰਬ ਕਰਨਾ ਜਿਹਨੂੰ ਖਾਦੇ ਆ, ਜਰਬ। ਠੀਕ ਹੈ। ਸੋ that equals, I don't even know what that equals myself. 7,200 is 2 times that plus 18, ਉਹ ਤੁਹਾਡਾ ਬਣਿਆ ਜੀ 9,000। ਠੀਕ ਆ। ਫਿਰ ਉਹਨੂੰ 16,000 ਨਾਲ ਜਮ੍ਹਾਂ ਕਰਨਾ। 16,000 ਨਾਲ ਜਮ੍ਹਾਂ ਕਰਕੇ ਫਿਰ ਬਣ ਗਿਆ ਜੀ ਉਹ 25,000। ਸੋ ਜੇ ਤੁਸੀਂ 15,000 ਕਮਾਉਣੇ, ਤੁਹਾਨੂੰ 25,000 ਬੈਂਕ 'ਚ ਚਾਹੀਦਾ। ਉਹ ਵੀ 6 ਮਹੀਨੇ ਪੁਰਾਣਾ ਹੋਵੇ, ਤੁਹਾਡੀ ਬੈਂਕ ਸ਼ੈਲਡ ਕੀਤਾ ਹੋਵੇ, ਸਟੇਟਮੈਂਟਾਂ ਹੋਣ 6 ਮਹੀਨੇ ਪੁਰਾਣੇ ਦੀਆਂ, ਤਾਂ ਗੱਲ ਬਣਦੀ। ਆਹ ਫਾਰਮੂਲਾ ਆ ਕਿ ਵਰਕਿੰਗ ਆਊਟ ਜਿੱਦਾਂ ਕਰਨੀ ਆ। ਚਲੋ ਜੀ, ਫਿਲਹਾਲ ਤਾਂ ਤੁਸੀਂ ਆਹ ਫਾਰਮੂਲਾ ਨਾਲ ਮਗਜਮਾਰੀ ਕਰੋ। ਤਾਂ ਮੈਂ ਤੁਹਾਨੂੰ ਮਿਲਦਾ ਬ੍ਰੇਕ ਤੋਂ ਬਾਅਦ। part of the show, ਮਿੰਟ ਥੋੜ੍ਹੇ ਹੀ ਰਹਿ ਗਏ ਆ, ਮੇਰਾ ਖਿਆਲ 14-15 ਮਿੰਟ ਰਹਿ ਗਏ ਆ। ਚਲੋ ਅਸੀਂ ਇਹਨੇ ਕਾਲ ਵੱਲ ਤਾਂ ਦੇਖਦੇ ਕੌਣ ਹੈ ਲਾਈਨ 'ਤੇ। ਹੈਲੋ ਹੈਲੋ ਹੈਲੋ। Looks like caller gone. You've been placed on hold. Please wait. Oh, someone's placed me on hold. Very good. Look at that. Hey, someone with a lot of money, obviously. Hold it or hello. Hello. Good day. A bit cheeky, wasn't it, eh? Placing me on hold. Chalo ji. ਹੋਰ ਅਸੀਂ ਸਾਡੇ ਅਗਲੇ ਕਾਲ ਵੱਲ ਤਾਂ ਦੇਖਦੇ ਕੌਣ ਆ ਲਾਈਨ 'ਤੇ। ਹੈਲੋ ਹੈਲੋ। ਅੱਛਾ, ਕਹਿੰਦੇ ਠੀਕ ਆ। Right, what was I going to say? Right, formula, hopefully you've all written it down. ਤੁਹਾਡੇ ਸਮਝ 'ਚ ਆ ਗਿਆ ਅਤੇ ਤੁਹਾਡੇ ਖਾਨੇ ਪੈ ਗਈ ਗੱਲ। ਜੋ ਫਾਰਮੂਲਾ ਸੀਗਾ to work out ਕਿੰਨੇ ਪੈਸੇ ਚਾਹੀਦੇ ਸਾਨੂੰ ਬੈਂਕ 'ਚ, ਸਾਡੀ ਪੇ ਥੋੜ੍ਹੀ ਆ, that's the formula. ਗਾਹਾਂ ਕਿਸੇ ਸ਼ੋਅ ਵਿੱਚ ਵੀ ਰਿਪੀਟ ਕਰੂੰਗਾ।
ਚਲੋ ਜੀ ਹੁਣ ਅਸੀਂ ਆਨੇ ਕਾਲਰ, ਮੇਰਾ ਖਿਆਲ ਕਾਲਰ ਆ ਗਿਆ, ਦੇਖਦੇ ਕੌਣ ਹੈ ਲਾਈਨ ਤੇ। ਹੈਲੋ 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 ਨਹੀਂ ਸਮਨ ਹੈਲੋ ਸਤਿ ਸ਼੍ਰੀ ਅਕਾਲ ਸਰ। ਸਤਿ ਸ਼੍ਰੀ ਅਕਾਲ ਜੀ। ਹੈਲੋ ਸਤਿ ਸ਼੍ਰੀ ਅਕਾਲ ਸਰ। ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਹਾਂਜੀ ਸਰ, ਮੈਂ ਤੁਹਾਨੂੰ ਪੁੱਛਣਾ ਚਾਹੁੰਦੀ ਹਾਂ ਸਰ, ਮੈਂ ਹੈਲੋ ਹਾਂਜੀ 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 ਸਰ, ਮੈਂ ਤੁਹਾਨੂੰ ਪੁੱਛਣਾ ਚਾਹੁੰਦੀ ਹਾਂ ਕਿ ਮੈਂ ਇੱਥੇ ਹਾਂਜੀ ਸਰ, ਆਵਾਜ਼ ਸੁਣਦੀ ਨਹੀਂ? ਬਿਲਕੁਲ ਸੁਣਦੀ ਆ ਜੀ ਮੈਨੂੰ, ਤੁਸੀਂ ਸੁਣਾਓ। ਤੁਸੀਂ ਹਾਂਜੀ, ਤੁਸੀਂ ਹਾਂਜੀ ਸਰ ਤੋਂ ਅੱਗੇ ਚੱਲਦੇ ਨਹੀਂ। ਓਕੇ ਸਰ। ਸਰ ਮੈਨੂੰ ਲਾਈਫ ਯੂਕੇ ਦਾ ਕੋਰਸ ਕਰਨਾ ਪੈਣਾ ਹੈ ਇੱਥੇ ਇੰਗਲੈਂਡ ਦੇ ਵਿੱਚ। ਮੈਨੂੰ 2 ਸਾਲ ਹੋ ਜਾਣੇ ਆ 8 ਫਰਵਰੀ ਨੂੰ। ਤੁਸੀਂ ਵਿਆਹ ਕਰਾ ਕੇ ਆਏ ਸੀ ਜੀ ਇੱਥੇ? ਹੈਲੋ ਹਾਂਜੀ ਹਾਂਜੀ ਸਰ। ਤੁਸੀਂ ਟੀਵੀ ਆਪਣੀ ਟੀਵੀ ਦੀ ਆਵਾਜ਼ ਘੱਟ ਕਰੋ, ਟੀਵੀ ਵੱਲ ਨਾ ਧਿਆਨ ਦਿਓ, ਫੋਨ ਵੱਲ ਧਿਆਨ ਦਿਓ ਮੇਰੀ ਭੈਣ। ਹਾਂਜੀ ਸਰ, ਮੈਰਿਜ ਬੇਸ ਤੇ ਆਈ ਹਾਂ। ਹਾਂਜੀ, ਤੁਹਾਨੂੰ ਲਾਈਫ ਇਨ ਦੀ ਯੂਕੇ ਕਰਨਾ ਪੈਣਾ ਅਕਤੂਬਰ ਤੋਂ ਬਾਅਦ। ਇਹ ਸਰ ਉਹ ਈ-ਸੋਲ ਦਾ ਜਿਹੜਾ ਮੈਂ ਕਰਕੇ ਆਈ ਹਾਂ ਇੰਡੀਆ ਤੋਂ, ਉਹ ਨਹੀਂ ਚੱਲੂਗਾ? ਉਹ ਨਹੀਂ ਚੱਲਣਾ ਜੀ। ਤੇ ਸਰ ਜਿੱਦਾਂ ਮੇਰੇ ਹਸਬੈਂਡ ਨੇ ਮੇਰੇ ਬ੍ਰਦਰ ਨੂੰ ਪੇਪਰ ਪਾਏ ਸੀ, ਉਹਦੀ ਅਪੀਲ ਚੱਲਦੀ ਆ, ਉਹਦੀ ਹੁਣ ਸਤੰਬਰ ਦੇ ਵਿੱਚ ਆ, ਤੇ ਉਹ ਨੈਕਸਟ ਕਿਸੇ ਨੂੰ ਮੰਗਵਾ ਸਕਦੇ ਆ, ਹੁਣ ਪੇਪਰ ਪਾ ਸਕਦੇ ਆ? ਹਾਂਜੀ ਪਾ ਸਕਦੇ ਆ। ਤੇ ਉਹਦੇ ਵਿੱਚ ਕੋਈ ਅਪੀਲ ਦਾ ਤਾਂ ਨਹੀਂ ਕੋਈ ਹੈਗਾ ਵਿੱਚ? ਅਪੀਲ ਹੁਣ ਹੈ ਹੀ ਨਹੀਂ ਭੈਣ ਜੀ। ਨਹੀਂ ਸਰ, ਮੇਰੇ ਬ੍ਰਦਰ ਦੀ ਪਾਈ ਸੀਗੇ ਪੇਪਰ ਪਾਏ। ਨਹੀਂ ਉਹਦਾ ਕੋਈ ਨਹੀਂ, ਏਦਾਂ ਨਹੀਂ ਹੁੰਦਾ ਜੀ। ਇਹ ਪਾ ਸਕਦੇ ਪੇਪਰ? ਹਾਂਜੀ ਹਾਂਜੀ। ਅੱਛਾ ਓਕੇ ਸਰ, ਥੈਂਕ ਯੂ ਵੈਰੀ ਮਚ। ਓਕੇ ਥੈਂਕ ਯੂ ਜੀ। ਓਕੇ ਬਾਏ। ਥੈਂਕ ਯੂ ਜੀ। ਚਲੋ ਜੀ, ਥੈਂਕ ਯੂ ਵੈਰੀ ਮਚ। ਇਹਨੂੰ ਕਹਿੰਦੇ ਜੀ ਰੱਖੜੀ ਦਾ ਮੁੱਲ। ਭੈਣ ਭਰਾ ਦਾ ਵਿਆਹ ਹਲੇ ਆਪ ਪੱਕੀ ਹੋਈ ਨਹੀਂ ਤੇ ਭਰਾ ਦੇ ਪੇਪਰ ਪਵਾਤੇ। ਸਰ ਦੇਖੋ ਜੀ, ਚਲੋ ਵੈਰੀ ਗੁੱਡ। ਚਲੋ ਪਾਓ ਪੇਪਰ ਹੀ ਪਾਓ, ਪਹਿਲਾਂ ਆਪ ਪੱਕੇ ਹੋ ਜਾਓ। ਗੁੱਡ ਆਈਡੀਆ, ਤੁਸੀਂ ਪਹਿਲਾਂ ਹੀ ਪੇਪਰ ਪਾਉਣ ਲੱਗ ਜਾਂਦੇ ਆ। ਐਕਚੁਅਲੀ ਕਈ ਤਾਂ ਵਿਆਹ ਹੀ ਸ਼ਰਤਾਂ ਇੱਦਾਂ ਹੀ ਹੁੰਦੀਆਂ। ਵਿਆਹ ਤਾਂ ਕਰਨਾ ਜੀ ਮੇਰੇ ਭਰਾ ਦਾ ਮੰਮੀ ਦੇ ਪੇਪਰ ਪਾਊਂਗਾ। ਹਾਂ ਠੀਕ ਹੈ, ਤਾਂ ਮੈਂ ਵਿਆਹ ਕਰਾਉਣਾ ਪਹਿਲਾਂ। ਬਟ ਅਪੀਲ ਜੇ ਤੁਹਾਡੀ ਚੱਲਦੀ ਹੈ, ਤੁਸੀਂ ਹੋਰ ਪੀਪਲ ਸਪੋਂਸਰ ਕਰ ਸਕਦੇ ਆ, ਕੋਈ ਇੱਦਾਂ ਦੀ ਪ੍ਰੋਬਲਮ ਹੈ ਨਹੀਂ। ਅਤੇ ਯੂ ਕੈਨ ਡੂ ਦੈਟ। ਬਟ ਜਿਹੜਾ ਇੱਕ ਸੁਝਾਅ ਹੁੰਦਾ ਮੇਰਾ ਕਿ ਤੁਸੀਂ ਪਹਿਲਾਂ ਆਪ ਤਾਂ ਪੱਕੇ ਹੋ ਜਾਇਆ ਕਰੋ, ਫਿਰ ਤੁਸੀਂ ਆਪਣੇ ਗਾਹਾਂ ਟੱਬਰ ਨੂੰ ਮੰਗਾ ਲਓ। ਕੋਈ ਕਾਹਲੀ ਤਾਂ ਹੈ ਨਹੀਂ। ਹਾਂਜੀ ਹਾਂਜੀ ਕਿ ਇੰਨਾ ਕਿ ਚਲੋ ਜੀ, ਚਲੋ ਆਪਣੀ ਸੋਚ ਆ ਤੁਹਾਡੀ। ਹਾਂ ਪਰ ਚਲੋ ਐਟਲੀਸਟ ਤੁਸੀਂ ਰੱਖੜੀ ਦਾ ਫਰਜ਼ ਤਾਂ ਪੂਰਾ ਕਰ ਦਿੱਤਾ, ਪੇਪਰ ਤਾਂ ਪਹੁੰਚਾ ਦਿੱਤਾ, ਭਾਵੇਂ ਰਿਫਿਊਜ਼ ਹੀ ਹੋਇਆ ਕੋਈ ਗੱਲ ਨਹੀਂ, ਪੇਪਰ ਪਹੁੰਚਾ ਦਿੱਤੇ ਤੁਸੀਂ ਅਤੇ ਗੁੱਡ ਇਨਫ। ਚਲੋ ਹੁਣ ਅਸੀਂ ਆਉਂਦੇ ਅਗਲੇ ਕਾਲਰ ਵੱਲ ਤਾਂ ਦੇਖਦੇ Atlantic. This is what happens in the seedy world of immigration. Before you even got here, you were asking for your parents and your brothers and everyone else to be brought over as well. That's amazing. And you know, there used to be a time when people used to say, ਮੈਂ ਸੁਣੀਆਂ ਗੱਲਾਂ ਪਰ ਫਿਲਮਾਂ 'ਚ ਦੇਖੀਆਂ, ਬਾਕੀ ਜਿਹੜੇ ਸਟਾਰ ਪਲੱਸ 'ਤੇ ਡਰਾਮੇ ਡਰੂਮੇ ਆਉਂਦੇ ਆ ਤਾਂ ਉਹਦੇ 'ਚ ਦੇਖਿਆ ਕਿ ਲੋਕ ਕਹਿੰਦੇ ਹੁੰਦੇ ਸੀ ਕਿ ਜੀ ਅਸੀਂ ਜਿੱਥੇ ਕੁੜੀ ਬਹਿ ਉੱਥੇ ਘਰ ਦਾ ਪਾਣੀ ਵੀ ਨਹੀਂ ਪੀਣਾ। ਮੈਂ ਸੁਣਿਆ। ਹੁਣ ਮੈਂ ਦੇਖਿਆ ਪਤਾ ਕੀ ਮਾਵਾਂ ਕਹਿੰਦੀਆਂ, ਧੀਏ ਤੂੰ ਜਾ ਕੇ ਪੱਕੀ ਹੋ, ਆਪਣੇ ਭਰਾ ਬਿੱਲੂ ਨੂੰ ਵੀ ਮੰਗਾਈ, ਬਾਅਦ 'ਚ ਸਾਡੇ ਪੇਪਰ ਪਾਈ। ਪਾਣੀ ਦਾ ਕੀ ਆ, ਤੁਸੀਂ ਤਾਂ ਉੱਥੇ ਛੱਡਦੇ ਨਹੀਂ ਕੁਛ, ਉੱਥੇ ਸੀਰ ਨਹੀਂ ਬਣੀ ਛੱਡਦੇ, ਉਹ ਸਭ ਕੁਛ ਹਜਮ ਕਰ ਦਿੰਦੇ ਆ। ਇਹ ਸਭ ਧੀਆਂ ਤਾਂ ਚਲੋ ਹੁਣ ਰੋਲ ਉਲਟਾ ਹੋ ਗਿਆ ਕਿ ਹੁਣ ਧੀਆਂ ਜੋ ਕਰ ਰਹੀਆਂ ਉਹ ਕਰ ਰਹੀਆਂ ਆਪਣੇ ਫੈਮਿਲੀ ਲਈ, ਬੰਦੇ ਹੁਣ ਘੱਟ ਕਰ ਰਹੇ ਆ। ਤਾਂ ਅੱਗੇ ਹੁਣ ਤੁਸੀਂ ਬੰਦੇ ਮੰਗਵਾਉਂਦੇ ਹੁੰਦੇ ਸੀ। So the spectrum in immigration is changing. Before, a lot of my clients used to be blokes. Now the majority are women. So, and I'll tell you what, in the olden days it used to be, ਅਸੀਂ ਵਕੀਲ ਨੂੰ ਮਿਲ ਜਾਣਾ, so the blokes would get dressed up ਜਿੱਦਾਂ ਵਿਆਹ 'ਤੇ ਚੱਲੇ ਹੁੰਦੇ ਆ, ਵਕੀਲ ਸਾਹਿਬ ਨੂੰ ਮਿਲ ਜਾਣਾ। ਹੁਣ forget the ਬੰਦੇ coming, I'll get 2 ਬੁੜੀਆਂ coming, 2 ਬੀਬੀਆਂ coming, ਆਂਟੀਆਂ coming. They'll do the whole case, invite their ਬੰਦਾ, and ਪ੍ਰਾਹੁਣੇ ਨੂੰ ਪਤਾ ਹੀ ਨਹੀਂ ਹੁੰਦਾ, he already knows when he gets out to airport ਤੇ ਜਾ ਆਉਣਾ ਹੈ ਤੁਸੀਂ ਮੰਗਾ ਵੀ ਲਿਆ। Nowadays it's all about girl power. So ਸਾਡੀ ਔਰਤਾਂ ਨੂੰ ਬੰਦਿਆਂ ਦੀ ਲੋੜ ਨਹੀਂ ਬਾਹਲੀ ਅੱਜ ਕੱਲ੍ਹ। ਬੰਦੇ ਜਿੰਨੇ ਬੀਬੀਆਂ ਨੇ ਬੰਦੇ ਮੰਗਾਏ ਆ ਨਾ, ਆਪਣੇ ਰਿਸ਼ਤੇਦਾਰ ਮੰਗਾਏ, ਉਹਨੇ ਤਾਂ ਬੰਦਿਆਂ ਨੇ ਵੀ ਨਹੀਂ ਮੰਗਾਏ। ਸੋ ਸਾਰਾ ਸਪੈਕਟਰਮ ਹਿੱਲ ਚੁੱਕਾ ਆ। ਇਹ ਢਾਂਚਾ ਸਾਰਾ ਇੱਧਰ ਤੋਂ ਲੈ ਕੇ ਇੱਧਰ ਹੋ ਗਿਆ। ਅਤੇ ਇਹਦੇ ਵਿੱਚ nothing bad with it. I think it's a good thing, but good for me. The fact is that it's just what I echoed earlier, didn't I, about the culture and about everything else. And when it comes to visa, then it's like
you know, I get some saying नहीं जी कई बुढ़ियां कहोगियां झूठे में नहीं ਅਸੀਂ ਆਪਣੀ ਕੁੜੀ ਨੂੰ ਕੋਈ ਤਕਲੀਫ ਨਹੀਂ ਦੇਣੀ ਹਾਂ ਤਕਲੀਫ ਨਹੀਂ ਦੇਣੀ ਸਿਰਫ ਉਹਨੂੰ ਕਹਿਣਾ ਕਿ ਤੂੰ ਆਪਣਾ ਪਹਿਲਾਂ ਭਰਾ ਮੰਗਾ ਫਿਰ ਸਾਨੂੰ ਮੰਗਾ ਇਹਨਾਂ ਨਾਲੋਂ ਹਾਂ ਤੇ ਬਾਅਦ ਚ ਆਪਣੇ ਪ੍ਰਾਹੁਣੇ ਨਾਲ ਲੜੀ ਜਾਈ ਤੇ ਉਹ ਕਹੂਗਾ ਕਿ ਤੂੰ ਆਪਣੀ ਫੈਮਿਲੀ ਮੰਗਾ ਲਈ ਤੇ ਉਹ ਮੈਨੂੰ ਪੁੱਛਿਆ ਹੀ ਨਹੀਂ ਤੇ ਬਾਅਦ ਚ ਜੀ ਹਾਂ ਏਦਾਂ ਹੁੰਦਾ ਤੇ ਇੱਕ ਬੰਦਾ ਤਾਂ ਮੇਰੇ ਕੋਲ ਰੋਂਦਾ ਆ ਕਹਿੰਦਾ ਭਾਈ ਉਹ ਵਾਈਫ ਨੇ ਆਪਣਾ ਭਰਾ ਮੰਗਾਇਆ ਮੰਮੀ ਡੈਡੀ ਮੰਗਾਏ ਸਾਰਿਆਂ ਨੇ ਰਲ ਮਿਲ ਕੇ ਮੇਰਾ ਘਰ ਉਜਾੜ ਦਿੱਤਾ ਕਹਿੰਦਾ ਇਹਨਾਂ ਨੂੰ ਦੱਸੋ ਕਿੱਦਾਂ ਰਿਪੋਰਟ ਕਰੀਏ ਸੋ ਏਦਾਂ ਵੀ ਹੋ ਜਾਂਦੀ ਕਦੇ ਕਦੇ but we don't want to put pressure on them. It's the ਪਾਣੀ ਵੀ ਨਹੀਂ ਪੀਂਦੇ ਪਾਣੀ ਨਹੀਂ we go around and we drink everything they've got. It's just a sort. It's how everything's changed and how then when people come at you with their we're all cultural, yeah, we believe in our culture, we believe in our religion. Don't buy it, mate. Don't buy it. I see it every day. I see people forget like that in 2 seconds what it's all culture and religion is about. All them things are a thing of the past. And very few people you'll find who hang on to it. That's a shame. I think that's a shame that people sell out so easily when it comes to personal gain. It's quite amazing. Chalo, mere khayal time mere ko reh gaya hun 5 minute. You heard a caller the other week ago. She got her own husband married off. ਇੱਥੇ ਤਾਂ ਤੁਸੀਂ ਸੁਣਿਆ ਹੀ ਆ ਕੋਲਰ 2-3 ਹਫ਼ਤੇ ਪਹਿਲਾਂ ਆਏ ਸੀਗੇ ਉਹਨਾਂ ਨੇ ਤਾਂ ਆਪਣੇ ਪ੍ਰਾਹੁਣੇ ਦਾ ਹੀ ਵਿਆਹ ਕਰਾਤਾ ਸੀ ਤੇ ਨਿਆਣੇ ਨੂੰ ਨਾਲ ਲੈ ਕੇ ਵਿਆਹ ਦੇਖਣ ਚਲੋ ਜੀ ਅੱਜ ਨਿਆਣੇ ਹੋ ਜਾਓ ਤਿਆਰ ਤੁਹਾਡੇ ਪਾਪੇ ਦਾ ਵਿਆਹ ਅੱਜ ਚਲੋ ਹਾਂ ਦੂਜੀ ਮੰਮੀ ਨੂੰ ਦੇਖਣ ਜਾਣਾ ਸੀ ਹੈ ਨਾ ਪਾਪੇ ਦਾ ਵਿਆਹ ਆ ਹਾਂਜੀ ਉਹ ਗੁਰ ਚਿੱਟੀ ਆ ਹਾਂਜੀ ਹੁਣ ਛੋਟੀ ਮੰਮੀ ਕਿਹਾ ਕਰੋ ਤੁਹਾਨੂੰ ਕਹੋ ਛੋਟੀ ਮੰਮੀ ਹੈਲੋ ਛੋਟੀ ਮੰਮੀ ਸਾਡੀ ਛੋਟੀ ਮੰਮੀ ਗੋਰੀ ਸਾਡੀ ਛੋਟੀ ਮੰਮੀ ਭੋਲ ਮੰਮੀ ਤੂੰ ਹੁਣ ਪੁਰਾਣੀ ਹੋ ਗਈ ਸਾਡੀ ਛੋਟੀ ਮੰਮੀ ਆ ਗਈ ਹੁਣ ਅਸੀਂ ਡੈਡੀ ਨੇ ਨਵੀਂ ਮੰਮੀ ਨਾਲ ਰਿਹਾ ਕਰਨਾ ਤਾਂ ਮੰਮੀ ਕਹਿੰਦੀ ਕੋਈ ਗੱਲ ਨਹੀਂ ਮੈਂ ਪਿਆਰ ਪਾਉਣੀ ਆ ਲੈ ਲਓ ਜੀ ਕਲਚਰ ਲੈ ਲਓ ਪੰਜਾਬੀ ਵਿਰਸਾ ਕਰ ਲਓ ਆ ਵਿਰਸੇ ਬੁਰਸੇ ਗਾਣਿਆਂ 'ਚ ਵਧੀਆ ਲੱਗਦੇ ਆ ਰੀਅਲ ਲਾਈਫ 'ਚ ਆ ਕੇ ਸਟੈਪ ਕਰੋ and you'll see what versa is all about mate and where it's going ਚਲੋ ਹੋਰ ਅਸੀਂ ਅਗਲੇ ਕਾਲ ਤਾਂ ਦੇਖਦੇ ਕੌਣ ਹੈ ਲਾਈਨ ਤੇ ਹੈਲੋ ਭਾਜੀ ਹੈਲੋ ਜੀ ਹਾਂਜੀ ਇਹ ਮੈਂ ਤੁਹਾਨੂੰ ਪੁੱਛਣਾ ਸੀ ਭਾਜੀ ਵੀ ਇੱਥੋਂ ਬੰਦਾ ਇੱਕ ਨਾ ਫਰ ਹੋ ਕੇ ਗਿਆ ਇੰਡੀਆ ਨੂੰ ਹਾਂ ਤਾਂ ਇੱਥੇ ਤਕਰੀਬਨ 4-5 ਸਾਲ ਹੋਇਆ ਠੀਕ ਆ ਉਹ ਫਿਰ ਇੱਥੇ ਉਹਦੀ ਪ੍ਰੋਬਲਮ ਇਹ ਹੋ ਗਈ ਸੀਗੀ ਜਿੱਦਾਂ ਗੋਰੀਆਂ ਨਾਲ ਠੀਕ ਆ ਤਾਂ he got arrested okay he got deported back ਪਰ ਹੋ ਕੇ ਚਲ ਗਿਆ fingerprint ਹੋ ਗਏ okay his girlfriend from here went to India got married in India and she tried to bring him over here took him 5 years to get over get over but ਆ ਗਿਆ but in the process his girlfriend ਉਹਨੂੰ ਸਿਰਫ 2 ਸਾਲ ਦਾ ਵੀਜ਼ਾ ਲੱਗਾ now his girlfriend his wife now she had cancer and she's passed away within the first 9 months of the marriage now she had kids from the previous marriage but they over 17 and they live with their dad so can he get back now he can has he any chance he can even though he only had a 2-year visa. Is it run out or has he still got it? He's only been married 9 months, so he's only been here 9 months. Has he still got his visa, yeah? Yeah, 2 years. Yeah, that's fine. He needs to apply quickly. Right, on what does he need to do? He needs to see an immigration lawyer, mate. Is that you? Doesn't matter who it is, but he needs to go and see someone. And who can get before it the visa runs out? Before the visa runs out. Right, as soon as possible. As soon as possible, mate. What grounds is that? Because will that be married? There's a special rule for it. I just answered the question earlier. It was one of the first questions in the show. It was the first question in the show. A guy had a similar situation. Only his wife was still alive. But but it can be done. Can be done. Okay, thank you, buddy. बाकी हम तो आप से आने हैं. All right, thanks for that. ठीक है. Okay, thank you. Thank you. Okay, thank you. So, chalo, always out of bad news comes some good news. It's no one should sit there wishing that their partner passes away. Although at some stage you probably all have done. Sat there and thought, I knew you weren't around. Right, 2 minute reh gaye show de. That's it really. मैं ਤੁਹਾਨੂੰ ਦੱਸ ਦਵਾਂ ਕਿ as Monday ਮੇਰੇ ਨਾਲ ਜੈਕ ਚੀਮਾ ਜੀ ਆਉਗੇ ਅਸੀਂ property ਬਾਰੇ ਗੱਲ ਕਰੂੰਗੇ and we'll talk about the usual stuff that we usually talk about, the property, tenancies and rents and landlords and sheds in beds and sponsor these tenancy licenses
ਐਂਡ ਹੁਣ ਥੀਸ ਇਮੀਗ੍ਰੇਸ਼ਨ ਰੂਲਸ ਜਿਹੜੇ ਚੇਂਜ ਹੋਣੇ ਆ ਕਿ ਜੇ ਤੁਸੀਂ 2 ਨੰਬਰ ਦੇ ਕਿਰਾਏਦਾਰ ਪਾਏ ਹੋ ਆ ਇਲੀਗਲ ਪਾਏ ਹੋ ਤਾਂ ਤੁਹਾਡੇ 'ਤੇ ਕੀ ਸਜ਼ਾ ਹੋ ਸਕਦੀ ਕੀ ਨਹੀਂ ਅਤੇ ਉਹ ਵੀ ਬਾਰੇ ਗੱਲ ਕਰੂੰਗੇ ਜੈ ਚੀਮਾ ਹੁਣੀ ਆ ਰਿਹਾ ਐਂਡ ਔਨ ਦ 10th 10 ਤਰੀਕ ਨੂੰ ਅਸੀਂ ਗੱਲ ਕਰਾਂਗੇ ਅਬਾਊਟ ਵੈਰੀ ਸੀਰੀਅਸ ਟੌਪਿਕ ਚਾਈਲਡ ਅਬਿਊਸ ਦੇ ਬਾਰੇ ਵਿੱਚ ਕਿ ਬੱਚਿਆਂ ਨਾਲ ਜਿਹੜੇ ਲੋਕ ਗਲਤ ਚੀਜ਼ਾਂ ਕਰਦੇ ਆ ਅਤੇ ਉਹਦੇ ਵਿੱਚ ਬੱਚੇ 'ਤੇ ਕੀ ਅਸਰ ਹੁੰਦਾ ਕੀ ਨਹੀਂ ਅਤੇ ਸਾਡੀ ਕਮਿਊਨਿਟੀ ਵਿੱਚ ਕਿੰਨਾ ਕੁ ਹੋ ਰਿਹਾ ਕਿੰਨਾ ਕੁ ਨਹੀਂ ਅਤੇ ਇਹਨੂੰ ਸਪੋਟ ਕਿੱਦਾਂ ਕਰਨਾ ਅਤੇ ਜੇ ਤੁਹਾਨੂੰ ਲੱਗਦਾ ਕਿ ਕਿਸੇ ਬੱਚੇ ਨਾਲ ਜ਼ਿਆਦਤੀ ਹੋ ਰਹੀ ਹੈ ਤਾਂ ਉਹਨੂੰ ਕਿੱਦਾਂ ਤੁਸੀਂ report ਕਰਨਾ it's an important topic which needs to be discussed a lot of people don't discuss it we brush it under the carpet but you know that's not my style and that's definitely not the way I do the shows we're here to talk about stuff we're here to educate the people who perhaps have a language barrier and don't realise these things from them oh ਸੱਚ ਤੁਹਾਨੂੰ ਵਧੀਆ ਖਬਰ ਮੈਂ ਦਿੱਤੀ ਨਹੀਂ ਇਸ ਹਫ਼ਤੇ but ਤੁਹਾਨੂੰ ਦੱਸਿਆ ਸੀ ਨਾ ਮੈਂ ਤੁਹਾਨੂੰ you might want to tell the kids to leave the room ਨਿਆਣਿਆਂ ਨੂੰ ਕਹੋ ਕਿ ਰੂਮ ਚੋਂ ਬਾਹਰ ਨਿਕਲ ਜਾਣ ਜਾਂ ਤੁਸੀਂ ਬੰਦ ਕਰਕੇ ਨਾ ਚੈਨਲ ਫਲਿੱਕ ਕਰਕੇ ਫਿਰ 2 ਮਿੰਟਾਂ ਬਾਅਦ ਫਿਰ ਤੁਸੀਂ ਸਕਾਈ ਪਲੱਸ 'ਤੇ ਦੇਖ ਲਿਓ ਬਾਅਦ 'ਚ ਜਦੋਂ ਮੈਂ ਤੁਹਾਨੂੰ ਦੱਸਿਆ ਸੀ ਨਾ ਕਿ ਇੱਥੇ ਵਿਆਹ ਹੋਣ ਲੱਗ ਪਏ ਹੁਣ ਬੰਦਿਆਂ ਦੇ ਅਤੇ ਤੀਵੀਆਂ ਦੇ ਹੋ ਸਕਦੇ ਇੱਥੇ ਅਤੇ ਪਹਿਲਾਂ ਵਧਾਈਆਂ ਦੇ ਦੀ ਇੱਕ ਪਾਕਿਸਤਾਨੀ ਕਪਲ ਨੂੰ ਦੋਨੋਂ ਸਟੂਡੈਂਟ ਵੀਜ਼ੇ 'ਤੇ ਆਈਆਂ ਸੀਗੀਆਂ ਪਤਾ ਨਹੀਂ ਉਹਨਾਂ ਨੇ ਕੀ ਸੋਚ ਕੇ ਕੀਤਾ ਪਰ ਉਹਨਾਂ ਨੇ ਵਿਆਹ ਕਰ ਲਿਆ ਜੀ ਅਤੇ ਦੂਜੇ ਦਿਨ ਤਕਰੀਬਨ ਅਸਾਈਲਮ ਲਈ ਅਪਲਾਈ ਕਰ ਦਿੱਤਾ ਉਹਨਾਂ ਨੇ ਅਤੇ ਹਾਲੇ ਤਾਂ ਉਹ ਕੇਸ ਉਹਨਾਂ ਦਾ ਦਰਜ ਹੀ ਹੋਇਆ ਆ ਹੋਮ ਆਫਿਸ ਵਾਲਿਆਂ ਨੇ ਕੁਛ ਕਿਹਾ ਨਹੀਂ ਪਰ ਉਹਨਾਂ ਦੀ ਸੁੱਖਣਾ ਫੋਟੋਆਂ ਸਾਰੀ ਦੁਨੀਆ 'ਚ ਛਪ ਗਈਆਂ ਕਿ ਜੀ ਇਹ ਦੋਨਾਂ ਨੇ ਕੀਤਾ ਇਹ ਕੀਤਾ ਆ ਅਤੇ ਇਸਲਾਮ ਦੇ ਖਿਲਾਫ ਕੀਤਾ ਜੋ ਕੁਛ ਕੀਤਾ ਇਹਨਾਂ ਨੇ ਅਤੇ ਮੈਂ ਤੁਹਾਨੂੰ ਦੱਸਿਆ ਸੀਗਾ ਨਾ ਕਿ ਤੁਸੀਂ ਤਾਂ ਹੈ ਕਰਨ ਲੱਗ ਪਏ ਸੀ ਜੋ ਮੈਂ ਦੱਸਿਆ ਬੰਦੇ ਨਾਲ ਵਿਆਹ ਕਰਦੇ ਇੱਥੇ ਤੀਵੀਆਂ ਨਾਲ ਵਿਆਹ ਕਰਦੀਆਂ ਆ ਇੱਥੇ ਹੁਣ ਕੋਈ ਬੜੀ ਗੱਲ ਨਹੀਂ ਕਿ ਹੁਣ ਅਸੀਂ ਕੇਸ ਦੇਖੂਗੇ ਫਿਊਚਰ ਵਿੱਚ ਅਖਬਾਰ ਵਾਲੇ ਵਿਛਾਲੂਗੇ ਕਈ ਕੇਸ ਜਿੱਥੇ ਤੀਵੀਆਂ ਨੇ ਕਰ ਲਏ ਇਹਦਾ ਮਤਲਬ ਇਹ ਨਹੀਂ ਕਿ ਹੁਣ ਤੁਸੀਂ ਆਪਣੀ ਮਾਸੀ ਦੀ ਕੁੜੀ ਨਾਲ ਵਿਆਹ ਕਰਕੇ ਹੁਣ ਲਿਆਓ ਉਹਨੂੰ ਇੱਥੇ ਜਾਂ ਆਪਣੇ ਭੈਣਾਂ ਨੂੰ ਲਿਆਓ ਵਿਆਹ ਕਰਕੇ I had someone say that once you wanted to do a gay marriage with her sister and bring her over you can imagine what my reply was like my Facebook status before I checked in had a few 3-letter words with L, P and D in it and not in that order preferably but yeah so ਉਹ ਵੀ ਹੋਣ ਲੱਗ ਪਈ ਜੀ ਬਹੁਤ ਵਧਾਈ ਦੇ ਦੇਵਾਂ ਜੀ ਮੈਂ ਉਹ ਕਪਲ ਨੂੰ ਅਤੇ ਚਲੋ ਜੀ ਬਹੁਤ ਉਹਨਾਂ ਦੀ ਵਿਆਹਿਤ ਜ਼ਿੰਦਗੀ ਬਹੁਤ ਕਾਮਯਾਬ ਰਹੇ ਅਤੇ ਬਹੁਤ ਜੀ ਉਹਨਾਂ ਨੂੰ ਸਕਸੈਸ ਮਿਲੇ ਫਿਊਚਰ ਨੂੰ ਅਤੇ ਬਹੁਤ ਉਹਨਾਂ ਨੂੰ ਇਹ ਵੀ ਵਧਾਈ ਦਿੰਦਾ ਕਿ ਸਾਰੀ ਦੁਨੀਆ 'ਚ ਉਹਨਾਂ ਦੀ ਫੋਟੋਆਂ ਛਪੀਆਂ ਤਾਂ ਪਾਕਿਸਤਾਨ 'ਚ ਤਾਂ ਪਹਿਲਾਂ ਹੀ ਛਪ ਗਈਆਂ ਸੀ ਇੰਗਲੈਂਡ ਤੋਂ ਪਹਿਲਾਂ ਛਪਣ ਤੋਂ ਪਹਿਲਾਂ ਤਾਂ ਮੇਰਾ ਖਿਆਲ ਵਿਚਾਰਿਆਂ ਦੇ ਕਰੰਟਲੀ well let's hope their parents knew about it that's all I can say ਚਲੋ ਜੀ ਇਹ ਵੀ ਕੰਮ ਹੋਣ ਲੱਗ ਪਿਆ ਅਤੇ ਇੱਥੇ ਤੀਵੀਆਂ ਅਤੇ ਬੰਦੇ ਨਾਲ ਵਿਆਹ ਕਰੀ ਜਾਂਦੇ ਤੀਵੀਆਂ ਨਾਲ ਵਿਆਹ ਕਰਨ ਦੇ ਕੱਲ੍ਹ ਜੋ ਗਿਆ ਭਰਾਵਾ ਇਹਦੇ ਵਿੱਚ ਹੁਣ ਪਤਾ ਨਹੀਂ ਨਿਆਣੇ ਪਤਾ ਨਹੀਂ ਕਿੱਦਾਂ ਹੋਣੇ ਆ ਕਿੱਦਾਂ ਨਹੀਂ ਤਾਂ ਚਲੋ ਜੀ ਇਹ ਤਾਂ ਹੁਣ ਰੱਬ ਦੇ ਰੰਗ ਆ ਪਤਾ ਨਹੀਂ ਕੀ ਹਿਸਾਬ ਨਾਲ ਹੋਣਾ ਹੁਣ ਰੱਬ ਇੱਦਾਂ ਕਰੇ ਕਿ ਰੱਬ ਇੱਕ ਅਰਦਾਸ ਆ ਕਿਤੇ ਜਾਨਵਰਾਂ ਨੂੰ ਨਾ ਪਾਸਪੋਰਟ ਦੇ ਦੇਈਂ ਨਹੀਂ ਤਾਂ ਆਹ ਕੰਮ ਵੀ ਹੋਣ ਲੱਗ ਜਾਣਾ ਕਿ ਲੋਕ ਕਿਸੇ ਨੇ ਕੁੱਤੇ ਨਾਲ ਵਿਆਹ ਕਰ ਲੈਣਾ ਤੇ ਬਾਅਦ 'ਚ ਹੀ ਕਹੀ ਜਾਣਾ ਸਾਡਾ ਤਾਂ ਜਵਾਈ ਬੜਾ ਨਸਲੀ ਆ ਬਈ ਬੜਾ ਨਸਲੀ ਆ ਸਾਡਾ ਜਵਾਈ ਚਲੋ ਜੀ ਤੁਸੀਂ ਆਪਣੇ ਜਵਾਈਆਂ ਨਾਲ ਮਿਲੋ ਮੈਂ ਜੀ ਆਪਣੇ ਘਰ ਜਾਂਦਾ ਤਾਂ ਮੈਂ ਮਿਲਦਾ ਤੁਹਾਨੂੰ ਮੰਡੇ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ